नाम जपण दा वेला उठ जाग सवेरे जी मना तेरे नाम जपण दा वेला तेरे नाम जपण दा वेला मना तेरे नाम जपण दा वेला तेरे नाम जपण दा वेला मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला तेरे नाम जपण दा वेला मना तेरे नाम जपण दा वेला तेरे नाम जपण दा वेला मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला तेरे नाम जपण दा वेला मना तेरे नाम जपण दा वेला तेरे नाम जपण दा वेला मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला तेरे नाम जपण दा वेला मना तेरे नाम जपण दा वेला तेरे नाम जपण दा वेला मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला तेरे नाम जपण दा वेला मना तेरे नाम जपण दा वेला तेरे नाम जपण दा वेला मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी
मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला तेरे नाम जपण दा वेला मना तेरे नाम जपण दा वेला तेरे नाम जपण दा वेला मना तेरे नाम जपण दा वेला उठ जाग सवेरे जी मना तेरे नाम जपण दा वेला उठ जाग सवेरे जी मना तेरे नाम जपण दा वेला गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल तरना गुरु नानक मेरे मेहर करो गुरु नानक मेरे मेहर करो असी तेरी मेहर नाल
तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो, गुरु नानक मेरे मेहर करो, असी तेरी मेहर नाल तरना गुरु नानक मेरे मेहर करो,
गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे मेहर करो। गुरु नानक मेरे मेहर करो। असी तेरी मेहर नाल तरना गुरु नानक मेरे। संगत जीओ बख्शो सीस बुलाओ फतेह जी। वाहेगुरु जी का खालसा वाहेगुरु जी की फतेह। मेरे सतगुरु जी की बड़ी अपार बख्शिश मालिक जी की कृपा। अमृत वेले का दरगाही समा होया पिया है। इबादत का समा है। नाम जपण दा कमाई करन दा समा है। उतर जाइए वाहो दे विच। गुरु मेहर करन कल नालों परसों नालों आवाज काफी हद तक बेहतर है, पर गले दे दर्द करके हले भी गला काफी दर्द कर रहा है। जिदा कुछ बोलते हैं दास बोलता है तो नाल ही गला शुरू हो जाता दर्द करना। सो आप जी की बहुत कृपा नदर हुई सारी संगत दियाँ बख्शिशा वरतियां ने। घट्टो घट बोलन जोगे गुरु साहब ने करता है। अज की जी साधना की सेवा है भाई मनजोत सिंह जी, उन्होंने सिर पर आप जी हाथ रखो। संगत जीओ गुरु साहब हाथ रखण अज के समागम की अज के साधना की सेवा भाई मनजोत सिंह जी करनगे जी। असीस बख्शिश करनी रस लियो। गुरु साहब कृपा करन मेरा परे हाथ रखण। आओ उतरीए वाहो दे विच। करो जी कृपा। वाहे गुरु गुरु।
Bye.
Thank you.
Bye.
Oh,
Oh,
गावो सुनो पढ़ो नित पाई गावो सुनो पढ़ो नित पाई गावो सुनो पढ़ो नित पढ़ो नित पाई।
वाहिगुरु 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 गावो सुनो पढ़ो नित पाई गावो सुनो पढ़ो नित पाई गुरपुर तू राखिया गुरपुर प्यारी ताकीद और नाल सत्संगत जामनी चकदे गरंटी अद्धी पंक्ति दे विच बड़ी प्यारी ताकीद कीती है सन और अद्धी पंक्ति दे विच इक मोहर लाती है गरंटी दे दी है इक गरंटी दी है ਮਹਾਰਾਜ ਕਹਿੰਦੇ ਨੇ ਕਹਿੰਦੇ ਗਾਵੋ ਸੁਣੋ ਪੜੋ ਨਿਤ ਪਾਈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਇਹ ਤਿੰਨ ਚੀਜ਼ਾਂ ਮਹਾਰਾਜ ਨੇ ਕਹੀਆਂ ਨੇ ਸਨ ਪਹਿਲੇ ਕਹਿੰਦੇ ਨੇ ਗਾਵੋ ਰੱਜ ਰੱਜ ਕੇ ਗਾਓ ਰੱਜ ਰੱਜ ਕੇ ਗਾਓ ਰੱਜ ਰੱਜ ਕੇ ਗਾਓ ਗਾਣ ਦੇ ਵਿੱਚ ਸੰਕੋਚਿਓ ਨਾ ਕਿਰਸ ਨਾ ਕਰਿਓ ਕੰਜੂਸੀ ਨਾ ਕਰਿਓ ਫਿਰ ਕਹਿੰਦੇ ਰੱਜ ਰੱਜ ਕੇ ਸੁਣਿਓ ਆਖੋ ਸਤਨਾਮ ਵਾਹਿਗੁਰੂ ਸੁਣਨ ਦੇ ਵਿੱਚ ਵੀ ਕੰਜੂਸੀ ਨਾ ਕਰਿਓ ਫਿਰ ਕਹਿੰਦੇ ਰੱਜ ਰੱਜ ਕੇ ਪੜਿਓ ਆਖੋ ਸਤਨਾਮ ਵਾਹਿਗੁਰੂ ਸਹਿਜ ਪਾਠ ਰੱਖ ਕੇ ਰੱਜ ਕੇ ਪੜਿਓ ਹੋਰ ਸ਼ਬਦਾਂ ਦੇ ਜਾਪ ਰੱਜ ਰੱਜ ਕੇ ਪੜੇ ਸੁਣੇ ਤੇ ਅੱਗੇ ਜਾਮਨੀ ਦਿੱਤੀ ਹੈ ਕਹਿੰਦੇ ਸਤਿਗੁਰ ਕਹਿੰਦੇ ਜੇ ਮੇਰਾ ਇਹ ਬਚਨ ਮੇਰੇ ਬੱਚੇ ਤੂੰ ਕਮਾ ਲਏਗਾ ਨਾ ਗਾਵੋ ਸੁਣੋ ਪੜੋ ਨਿਤ ਭਾਈ ਕਹਿੰਦੇ ਜੇ ਭਾਈ ਤੂੰ ਕਮਾ ਲਿਆ ਨਾ ਇਹ ਬਚਨ ਸਾਹਿਬ ਕਹਿੰਦੇ ਮੇਰੇ ਬੱਚੇ ਜੇ ਕਮਾ ਲਿਆ ਕਹਿੰਦੇ ਜਾ ਮੈਂ ਲਿਖ ਕੇ ਦੇਣਾ ਹੀ ਤੈਨੂੰ ਕਹਿੰਦੇ ਗੁਰਪੁਰ ਤੂੰ ਰੱਖ ਰੱਖਿਆ ਖੋ ਸਤਨਾ ਹਰ ਥਾਂ ਤੇ ਤੇਰੇ ਗੁਰੂ ਨੇ ਤੇਰੀ ਰਾਖੀ ਕਰਨੀ ਹੈ ਅੱਧਾ ਅੱਧੀ ਪੰਕਤੀ ਦੇ ਵਿੱਚ ਸਾਡੇ ਲਈ ਕੰਮ ਦੱਸਿਆ ਗਿਆ ਸਾਡੀ ਡਿਊਟੀ ਹੈ ਅੱਧੀ ਪੰਕਤੀ ਦੇ ਵਿੱਚ ਫਿਰ ਗੁਰੂ ਦੀ ਡਿਊਟੀ ਸ਼ੁਰੂ ਹੋ ਜਾਂਦੀ ਮੈਨੂੰ ਬਖਸ਼ ਲੈਣਾ ਮੈਂ ਇਹ ਗੱਲ ਕਹਿਣ ਲੱਗਾ ਅਸੀਂ ਚਾਹੁੰਦੇ ਹਾਂ ਵੀ ਗੁਰੂ ਹੀ ਡਿਊਟੀ ਕਰੇ ਮੇਰੇ ਲਈ ਆਖੋ ਸਤਨਾਮ ਗੁਰਪੁਰੇ ਤੂੰ ਰੱਖਿਆ ਮਾਲਕ ਮੈਨੂੰ ਰੱਖੀ ਚੱਲੇ ਮਤਲਬ ਅੱਧੀ ਪੰਕਤੀ ਗੁਰੂ ਵਾਲੀ ਗੁਰੂ ਭੁਗਤਾਈ ਚੱਲੇ ਮੈਂ ਮੇਰੀ ਪੰਕਤੀ ਜਿਹੜੀ ਹੈ ਉਹ ਨਾ ਕਰ ਪਾਤਸ਼ਾਹ ਕਹਿੰਦੇ ਨੇ ਜਿਹੜਾ ਗੁਰੂ ਦਾ ਕੰਮ ਹੈ ਉਹ ਤੇਰੇ ਕੰਮ ਤੋਂ ਬਾਅਦ ਸ਼ੁਰੂ ਹੋਣਾ ਹੈ ਆਖੋ ਸਤਨਾਮ ਵਾਹਿਗੁਰੂ ਉਹ ਤੇਰੇ ਕੰਮ ਤੋਂ ਬਾਅਦ ਸ਼ੁਰੂ ਹੋਣਾ
तू सोचदा है कि पहले गुरु अपना काम करे फिर मैं गुरु का काम करांगा, नहीं होना, नहीं होना। साहब कहते गारंटी है, या लिख के तेनू देना गारंटी है, गुर पूरे तू राखिया, तेनू गुरु हर थां ते रखणगे, तेरी रखवाली करणगे, हर थां तो तेनू बचाणगे, प्रोटेक्ट करणगे, पर पहला काम तेनू करना पड़ेगा। और की काम है जी? महाराज कहते गावो सुनो पढ़ो, आरंभ देखो ये शब्द कितों कीता जी। सोरठ राग दे विच गुरु अर्जन देव महाराज सच्चे पातशाह कहते हैं, आरंभता दे बोल ही देखो बाकमाल, बाकमाल कहते कर इशनान सिमर रपना, इतों शुरू कर दे, इतों शुरू कर दे। जिहड़ी आ पंक्ति सी प्रभु बाणी शब्द सुभाखिया गावो सुनो पढ़ो नित पाई गुर पूरे तो रखिया, ਇਹ ਰਹਾਓ ਦੀ ਪੰਕਤੀ ਹੈ। ਰਹਾਓ ਦੀ ਪੰਕਤੀ ਦੇ ਆਲੇ ਦੁਆਲੇ ਹੀ ਸਾਰਾ ਸ਼ਬਦ ਘੁੰਮਦਾ ਹੈ। ਆਪਾਂ ਇੱਕ ਮੋਰਲ ਆਈਡੀਆ ਕੱਢਦੇ ਸੀਗੇ ਨਾ, ਮੋਰਲ ਆਈਡੀਆ, ਮੋਰਲ ਆਈਡੀਆ ਦਾ ਮਤਲਬ ਹੁੰਦਾ ਸੀ ਸਾਰਾਂਸ਼, ਸਾਰ। ਐਡਾ ਵੱਡੇ ਐਸੇ ਲਿਖਿਆ ਹੈ, ਐਡਾ ਵੱਡਾ ਐਸੇ ਲਿਖਿਆ ਹੈ, ਹੁਣ ਇਸ ਪੂਰੇ ਪੰਜ ਪੇਜ ਦੇ ਐਸੇ ਨੂੰ ਦੋ ਸ਼ਬਦਾਂ ਚ, ਦੋ ਲਾਈਨਾਂ ਚ, ਇੱਕ ਲਾਈਨ ਚ ਬਿਆਨ ਕਰਨਾ ਹੁੰਦਾ ਸੀ, ਉਹਨੂੰ ਕਹਿੰਦੇ ਮੋਰਲ ਆਈਡੀਆ ਕੱਢੋ, ਆਖੋ ਸਤਨਾਮ। ਤੇ ਇਹ ਜਿਹੜਾ ਸਾਧ ਮੋਰਲ ਆਈਡੀਆ ਹੁੰਦਾ ਰਹਾਓ, ਇਹਦੇ ਆਲੇ ਦੁਆਲੇ ਪੂਰਾ ਸ਼ਬਦ ਘੁੰਮਦਾ। ਤੇ ਮਹਾਰਾਜ ਆਰੰਭ ਦੇ ਵਿੱਚ ਕਹਿੰਦੇ, ਮੈਂ ਕਹਿੰਦਾ ਕਮਾਲ ਕਰਤੀ ਸਾਹਿਬ ਨੇ, ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਤੇਰਾ ਮਨ ਵੀ ਤੇਰਾ ਤਨ ਵੀ ਅਰੋਗ ਹੋ ਜਾਏਗਾ। ਸਾਰੇ ਪ੍ਰੋਫਿਟੇਬਲ ਸੌਦੇ ਨੇ ਸਾਡੇ ਵਾਸਤੇ। ਮੈਂ ਆਪਣੀ ਦੁਨਿਆਵੀ ਭਾਸ਼ਾ ਦੇ ਵਿੱਚ ਮੈਂ ਗੱਲ ਕਰ ਰਿਹਾ, ਸਾਰੇ ਪ੍ਰੋਫਿਟੇਬਲ ਸੌਦੇ ਨੇ ਸਾਡੇ ਲਈ, ਪਰ ਕਮਾਲ ਹੋ ਗਈ ਅਸੀਂ ਕਰਨ ਲਈ ਤਿਆਰ ਹਾਂ, ਕਰਨ ਲਈ ਤਿਆਰ ਨਹੀਂ। ਇਹ ਸੌਦਾ ਕਰਨ ਲਈ ਤਿਆਰ ਨਹੀਂ ਜਿਹਦੇ ਚ ਸਾਨੂੰ ਪ੍ਰੋਫਿਟ ਹੈ। ਹੱਦ ਹੱਦ ਯਕੀਨ ਜਾਣਨਾ, ਬਹੁਤ ਸਿਆਣੇ ਗਿਣਦੇ ਅਸੀਂ ਆਪਣੇ ਆਪ ਨੂੰ ਬਹੁਤ ਸਿਆਣੇ। ਮਹਾਰਾਜ ਕਹਿੰਦੇ ਤੇਰੀ ਸਿਆਣਪ ਮੈਂ ਦੇਖੀ, ਰਤਨ ਤਿਆਗ ਕੌਡੀ ਸੰਗ ਰਚਿਆ, ਕਹਿੰਦੇ ਤੇਰੀ ਸਿਆਣਪ ਮੈਂ ਵੇਖੀ, ਰਤਨ ਤਿਆਗ ਕੌਡੀ ਸੰਗ ਰਚਿਆ, ਸਾਜ ਛੋੜ ਝੂਠ ਸੰਗ ਮਚਿਆ। ਆ ਤੇਰੀ ਸਿਆਣਪ ਕਰ ਬੰਦੇ, ਜੋ ਛੱਡਣਾ ਸੋ ਅਸਥਿਰ ਕਰ ਮਾਨੈ, ਜੋ ਹੋਵਨ ਸੋ ਦੂਰ ਪਰਾਂ। ਇਹ ਇਹ ਸਾਡੀ ਸਿਆਣਪ ਹੈ, ਇਹ ਸਾਡੀ ਸਿਆਣਪ। ਰਤਨ ਤਿਆਗ ਕੌਡੀ ਸੰਗ ਰਚੈ, ਰਤਨ ਨੂੰ ਛੱਡ ਦਿੰਦੇ ਹਾਂ, ਜਿਹੜਾ ਕਰੋੜਾਂ ਅਰਬਾਂ ਦਾ ਰਤਨ ਉਹਨੂੰ ਛੱਡ ਕੇ ਕੌਡੀਆਂ ਮਗਰ ਭੱਜੀ ਫਿਰਦੇ। ਮਹਾਰਾਜ ਕਹਿੰਦੇ ਤੇਰੀਆਂ ਹਰਕਤਾਂ ਮੈਂ ਵੇਖੀਆਂ, ਰਤਨ ਤਿਆਗ ਕੌਡੀ ਸੰਗ ਰਚ, ਕਹਿੰਦੇ ਸਾਚ ਛੋੜ ਝੂਠ ਸੰਗ ਮਚ, ਸੱਚ ਨੂੰ ਛੱਡ ਕੇ ਝੂਠ ਦੇ ਨਾਲ ਹੀ ਤੁਰਿਆ ਫਿਰਦਾ, ਝੂਠ ਦੇ ਨਾਲ ਹੀ ਆਪਣੀ ਜ਼ਿੰਦਗੀ ਗੰਢੀ ਹੋਈ। ਜੋ ਛੱਡਣਾ ਸੋ ਅਸਥਿਰ ਕਰ ਮਨ, ਜਿਹਨੂੰ ਛੱਡਣਾ ਸੀ ਉਹਨੂੰ ਪਕੜ ਕੇ ਬੈਠਾ, ਜਿਹਨੂੰ ਛੱਡਣਾ ਸੀ ਜਿਹਦੀ ਪਕੜ ਛੱਡਣੀ ਸੀ। ਦਾਸ ਨੇ ਕਦੇ ਨੀ ਇਹ ਕਿਹਾ ਸਾਧ ਕਿ ਗੁਰੂ ਨਾਨਕ ਕਹਿੰਦੇ ਮਾਇਆ ਛੱਡ, ਗੁਰੂ ਨਾਨਕ ਨੇ ਕਦੀ ਮਾਇਆ ਨਹੀਂ ਤਿਆਗੀ, ਗੁਰੂ ਨਾਨਕ ਨੇ ਮਾਇਆ ਕੀ ਪਕੜ ਤਿਆਗੀ। ਆਖੋ ਸਤਨਾਮ। ਮੇਰੇ ਸਾਹਿਬ ਨੇ ਕਦੇ ਮਾਇਆ ਨਹੀਂ ਤਿਆਗੀ, ਮਾਇਆ ਦੀ ਪਕੜ ਤਿਆਗੀ, ਮਾਇਆ ਦੀ ਪਕੜ ਤਿਆਗੀ। ਤੇ ਇਹੀ ਆਪਣੇ ਸਿੱਖਾਂ ਨੂੰ ਗਿਆਨ ਦਿੱਤਾ, ਜੋ ਛੱਡਣਾ ਸਾਹਿਬ ਕਹਿੰਦੇ ਸੋ ਅਸਥਿਰ ਕਰ ਮਨ, ਆ ਤੇਰੀ ਹਰਕਤ ਹੈ, ਜੋ ਹੋਵਨ ਸੋ ਦੂਰ ਕਰ, ਜਿਹਨੇ ਤੇਰੇ ਨਾਲ ਨਿਭਣਾ ਸੀ ਉਹਨੂੰ ਦੂਰ ਦੂਰ ਕਰਕੇ ਰੱਖਦਾ ਰਿਹਾ, ਨਿਤ ਨੇਮ ਨੇ ਨਿਭਣਾ ਸੀ ਉਹਨੂੰ ਦੂਰ ਕਰਕੇ ਰੱਖਦਾ, ਸਾਧਨਾ ਨੇ ਨਿਭਣਾ ਸੀ ਉਹਨੂੰ ਦੂਰ ਕਰਕੇ ਰੱਖਦਾ ਰਿਹਾ, ਸੁਖਮਨੀ ਨੇ ਨਿਭਣਾ ਸੀ ਉਹਨੂੰ ਦੂਰ ਕਰਕੇ ਰੱਖਦਾ ਰਿਹਾ। ਗਾਵੋ ਸੁਣੋ ਪੜ੍ਹੋ
नित पाई आ चीज ने तेनू प्रोटेक्ट करना सी इनू दूर करके रख दे रहे केड़ा सानू सियाणा कहेगा जी मेरे साहिब कहिंदे ने कर इशनान सिमर प्रभ अपना मन तन भए रोगा फिर अगे देखो मैं कहना सौता ही प्रॉफिटेबल प्रॉफिट ही प्रॉफिट प्रॉफिट करो तो सही सौता करो तो सही ए वण जीए तो सही सही कहंदे कोट बिगन करोड़ां ही जेड़े बिगन आंदे ने तेरे जीवन दे विच साहिब कहंदे लै लिख के दिंदा ही कोट बिगन लाथे प्रभ प्रगटे भले संजोग तेरे संजोग भले प्रगट होणगे भले प्रगट होणगे पर साहिब कहंदे दा सुन पढ़ जे आ तीन चीजां कर लईआं पातशाह कहंदे गुर पूरै तूं रखिआ इक प्रमाण आया ना हुणे आप जी ने सुणिआ आयो पढ़न सुनन को बाणी तू आया किस वास्ते है महाराज ने आण दा प्रयोजन दस्सिआ जी आयो सुनन पढ़न को आ प्रमाण आया सी आप जी ने सरवण कीता आयो सुनन पढ़न को बाणी ए साडा प्रयोजन दस्सिआ आण दा तू आया क्यों है आयो सुनन पढ़न को बाणी बाणी सुनन वास्ते बाणी पढ़न वास्ते महाराज कहंदे केड़े कम्मे लग गए तू आयो सुनन पढ़न को बाणी नाम विसार लगे अन लाल होर लालचां वल तुर पिया कहंदे बिरथा जन्म पुराणी जन्म ही सारा बिरथा करके चला गया जिन्नी बाणी पढ़ांगे जिन्ना नाम जपांगे सत्संग जी मैं नहीं कह रहा मेरे साहिब कह रहे ने बड़े पुन बणनगे कोट पुन सुन हर की वाणी करोड़ा पुन बणनगे तुहाडे करोड़ा पुन जे बाणी पढ़ांगे बाणी सुणांगे बाणी नूं विचारांगे ਉਹਨੂੰ ਜੀਵਨ ਦੇ ਵਿੱਚ ਲਿਆ ਕੇ ਉਹ ਬਾਣੀ ਸਾਧ ਸੰਗਤ ਜਦੋਂ ਜੀਵਨ ਦੇ ਵਿੱਚ ਆਏਗੀ ਤੇ ਜਦੋਂ ਜੀਵਨ ਨਿਖਰੇਗਾ ਨਾ ਮਹਾਰਾਜ ਕਹਿੰਦੇ ਕੋਟ ਪੁੰਨ ਕਰੋੜਾਂ ਪੁੰਨ ਤੇਰੇ ਖਾਤੇ ਪੈਣੇ ਤੇ ਪੁਨਾ ਕਰਕੇ ਹਰ ਸੁੱਖ ਹੈ ਪੁਨਾ ਕਰਕੇ ਦੁੱਖਾਂ ਦੇ ਵਿੱਚ ਮੇਖ ਮਾਰੀ ਜਾਂਦੀ ਹੈ ਛੋਟੇ ਹੁੰਦੇ ਨੇ ਦੁੱਖ ਮੇਰੇ ਸਾਹਿਬ ਕਹਿੰਦੇ ਨੇ ਹਰ ਥਾਂ ਤੇ ਜੇ ਆਪਣੀ ਰਖਵਾਲੀ ਕਰਾਉਣਾ ਚਾਹੁੰਦਾ ਤੇ ਜੁੜ ਜਾ ਗਾਵੋ ਸੁਣੋ ਪੜੋ ਨਿਤ ਪਾਈ ਨਿਤ ਪਾਈ ਇੱਥੇ ਗੱਲ ਚੌਥੀ ਕੀਤੀ ਹੈ ਜੀ ਨਿਤ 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 ਪਾਈ ਕਹਿੰਦੇ ਭਾਈ ਜੇ ਨਿਤ ਗਾਏਗਾ ਸੁਣੇਗਾ ਪੜੇਗਾ ਕਹਿੰਦੇ ਲੈ ਫਿਰ ਮੈਂ ਗਰੰਟੀ ਦਿੰਦਾ ਮੈਂ ਗਰੰਟੀ ਦਿੰਦਾ ਸਾਹਿਬ ਕਹਿੰਦੇ ਫਿਰ ਮੇਰੇ ਸਤਿਗੁਰ ਜੀ ਕਹਿ ਰਹੇ ਕਹਿੰਦੇ ਮੈਂ ਗਰੰਟੀ ਦਿੰਦਾ ਜਾਂ ਜਿੱਥੇ ਮਰਜ਼ੀ ਵਿਚਰ ਜਾ ਤੇਰੇ ਤੋਂ ਪਹਿਲੇ ਤੇਰੇ ਕੰਮ ਤੇ ਤੇਰੇ ਗੁਰੂ ਨਾਨਕ ਪਹੁੰਚੇ ਹੋਣਗੇ ਤੇਰਾ ਕਾਰਜ ਰਾਸ ਕਰਨ ਲਈ ਆਖੋ ਸਤਨਾਮ ਸਤਿ ਅਕਾਲ ਇਹ ਗਰੰਟੀ ਕੋਈ ਭਾਈ ਗੁਰਸ਼ਰਨ ਸਿੰਘ ਥੋੜ੍ਹੇ ਨਾ ਦੇ ਰਿਹਾ ਆ ਗਰੰਟੀ ਭਾਈ ਗੁਰਸ਼ਰਨ ਸਿੰਘ ਥੋੜ੍ਹੇ ਨਾ ਦੇ ਰਿਹਾ ਇਹ ਗਰੰਟੀ ਤਾਂ ਮੇਰੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਹੇ ਤੂੰ ਬਾਅਦ ਚ ਪਹੁੰਚੇਗਾ ਤੇਰੇ ਗੁਰੂ ਤੇਰੇ ਲਈ ਉੱਥੇ ਪਹਿਲੇ ਇੰਤਜ਼ਾਮ ਕਰਕੇ ਰੱਖਣਗੇ ਵਰਤਣਗੇ ਗੁਰਪੂਰੇ ਤੂੰ ਰੱਖਿਆ ਇਸ ਲਈ ਬਹੁਤ ਸਮਾਂ ਹੈ ਸਾਡੇ ਕੋਲ ਬੰਦਾ ਕਹਿੰਦਾ ਜੀ ਟਾਈਮ ਨਹੀਂ ਹੈ ਟਾਈਮ ਨਹੀਂ ਹੈ ਐਵੇਂ ਝੂਠ ਬੋਲਦਾ ਸਾਰਾ ਸਾਰਾ ਦਿਨ ਮੋਬਾਈਲਾਂ ਦੇ ਵਿੱਚ ਵੜਿਆ ਹੋਇਆ ਸਾਰਾ ਸਾਰਾ ਦਿਨ ਵਿਹਲੀਆਂ ਗੱਪਾਂ ਮਾਰਦਾ ਨਾਟਕ ਚੇਟਕ ਫਿਲਮਾਂ ਦੇ ਵਿੱਚ ਹੋਰ ਇੱਧਰ ਉੱਧਰ ਸਮਾਂ ਖਰਾਬ ਕਰਕੇ ਫਿਰ ਪਤਾ ਕੀ ਕਹਿੰਦਾ ਟਾਈਮ ਕਿੱਥੇ ਹੈ ਜੀ ਸਾਡੇ ਕੋਲ ਟਾਈਮ ਕਿੱਥੇ ਹੈ ਜੀ ਸਾਡੇ ਕੋਲ ਕਾਗਜ਼ 'ਚ ਲਿਖਿਓ ਸਵੇਰੇ ਤੋਂ ਲੈ ਕੇ ਰਾਤ ਦੀ ਦਿਨ ਚਰਿਆ ਲਿਖਿਓ ਪਤਾ ਲੱਗ ਜੂ ਆਪਣੇ ਆਪ ਨੂੰ ਹੀ ਅਹਿਸਾਸ ਹੋਊ ਜਦੋਂ ਕਾਗਜ਼ ਵੇਖਾਂਗੇ ਨਾ ਆਪਣੇ ਆਪ ਦੇ ਵਿੱਚ ਸ਼ਰਮਿੰਦਗੀ ਮਹਿਸੂਸ ਹੋਏਗੀ ਉਹ ਸਾਰਾ ਦਿਨ ਕਰਦਾ ਕੀ ਰਿਹਾ ਮੂਰਖਾ
ਪੜ੍ਹਿਆ ਲਿਖਿਓ ਸਹੀ ਅੰਮ੍ਰਿਤ ਵੇਲੇ ਤੋਂ ਲੈ ਕੇ ਰਾਤ ਤੱਕ ਮੈਂ ਕੀਤਾ ਕੀ, ਕਾਗਜ਼ 'ਚ ਲਿਖੋ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਮੈਂ ਕੀ ਕੀਤਾ, ਇੰਨੇ ਵਜੇ ਤੋਂ ਇੰਨੇ ਵਜੇ। ਉਹ ਕਾਗਜ਼ ਵੇਖ ਕੇ ਹੀ ਅਸੀਂ ਆਪਣਾ ਕਾਗਜ਼ ਵੇਖ ਕੇ ਆਪ ਸ਼ਰਮਸਾਰ ਹੋਵਾਂਗੇ, ਯਾਰ ਕੀਤਾ ਕੀ ਹੈ ਸਾਰਾ ਦਿਨ, ਕਿੰਨਾ ਕਿੰਨਾ ਦਿਨ ਬਹਿ ਕੇ ਵਿਹਲੇ ਗੱਪਾਂ ਮਾਰਦੇ ਰਹੇ। ਹਾਂ, ਜੇ ਉਸ ਗੱਪਾਂ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ, ਪਰਮੇਸ਼ਰ ਦੀ ਯਾਦ ਹੈ, ਫਿਰ ਉਹ ਗੱਪਾਂ ਨਹੀਂ, ਫਿਰ ਉਹ ਸਤਸੰਗ ਹੈ। ਆਖੋ ਸਤਨਾਮ, ਫਿਰ ਸਤਸੰਗ ਤੇ ਜੇ ਫਿਰ ਇੱਧਰ ਉੱਧਰ ਦੀਆਂ ਸਾਧ ਸੰਗਤ ਕਿਸੇ ਨੂੰ ਲੈ ਕੇ ਵਿੱਚ ਬਹਿ ਗਏ, ਫਲਾਣੀ ਨੇ ਏਦਾਂ ਤੇ ਏਦਾਂ ਤੇ ਉਹ ਜਿੱਤੇ ਹੈ, ਤੇ ਫਿਰ ਉਹ ਗੱਪਾਂ ਹੀ ਨੇ, ਉਹਦੇ ਵਿੱਚੋਂ ਨਿੰਦਿਆ ਹੀ ਨਿਕਲਣੀ ਹੈ। ਫਿਰ ਕੀਤਾ ਕੱਖ, ਕੀਤਾ ਕੱਖ। ਸੋ ਬਿਨੇ ਹੈ, ਮੇਰੀ ਵੀ ਅਰਦਾਸ ਕਰਿਓ, ਆਪਣੀ ਵੀ ਅਰਦਾਸ ਕਰਿਓ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਕੱਲ, ਸਤਸੰਗ ਜੀਓ ਜੋ ਸਹਿਜ ਪਾਠ ਆਪ ਜੀ ਦੇ ਚਰਨਾਂ ਚ ਬੇਨਤੀ ਲਈ, ਤੁਸੀਂ ਮਹੀਨੇ ਚ ਇੱਕ ਕਰੋ, ਦੋ ਮਹੀਨੇ ਚ ਇੱਕ ਕਰੋ, ਤਿੰਨ ਮਹੀਨੇ ਚ ਇੱਕ ਕਰੋ, ਚਾਰ ਮਹੀਨੇ ਚ ਇੱਕ ਕਰੋ, ਪੰਜ ਮਹੀਨੇ ਚ ਇੱਕ ਕਰੋ, ਛੇ ਮਹੀਨੇ ਚ ਇੱਕ ਪਾਠ ਕਰੋ, ਸਹਿਜ ਪਾਠ ਉਹ ਤੁਹਾਡੀ ਇੱਛੀ, ਸਾਲ ਚ ਦੋ ਕਰੋ ਉਹ ਤੁਹਾਡੀ ਇੱਛੀ, ਪਰ ਘੱਟੋ ਘੱਟ ਐਟਲੀਸਟ ਇੱਕ ਪਾਠ ਪੂਰਾ ਸੰਪੂਰਨ ਇੱਕ ਸਾਲ ਚ ਕਰਨਾ ਹੀ ਹੈ, ਕਰਨਾ ਹੀ ਹੈ। ਹੁੱਕ ਔਰ ਬਾਈ ਕ੍ਰੁਕ, ਕਰਨਾ ਹੀ ਹੈ। ਇਹ ਫੈਨ ਲਾਓ, ਇਹ ਡੰਡਾ ਰੱਖੋ ਆਪਣੇ ਸਿਰ ਤੇ, ਜੇ ਕੁਝ ਬਖਸ਼ਿਸ਼ ਲੈਣਾ ਚਾਹੁੰਦੇ ਹੋ ਆਪਣੇ ਸਤਿਗੁਰੂ ਜੀ ਕੋਲੋਂ, ਜੇ ਝੋਲੀ ਭਰਵਾਉਣਾ ਚਾਹੁੰਦੇ ਹੋ, ਇੱਕ ਸਾਲ ਦੇ ਵਿੱਚ ਚਾਰ ਅੰਗ ਰੋਜ਼ ਦੇ ਬਣਦੇ ਨੇ, ਸਹਿਜ ਨਾਲ ਕਰਿਓ, ਆਨੰਦ ਚ ਕਰਿਓ, ਰਸ ਲੈ ਕੇ ਕਰਿਓ। ਕੋਈ ਪੰਜ ਮਿੰਟ ਦੇ ਵਿੱਚ ਵੀ ਚਾਰ ਅੰਗ ਕਰ ਸਕਦਾ, ਕੋਈ ਸੱਤ ਮਿੰਟ ਦੇ ਵਿੱਚ ਵੀ, ਕੋਈ ਦਸ ਮਿੰਟ ਦੇ, ਪਰ ਦਾਸ ਕਹਿੰਦੇ 15 17 20 ਮਿੰਟ ਲਾ ਕੇ ਚਾਰ ਅੰਗ ਕਰਿਓ, ਰਸ ਲੈ ਕੇ ਕਰਿਓ। ਜਦੋਂ ਉੱਠੋ ਤਾਂ ਕਹੋ ਸਵਾਦ ਆ ਗਿਆ, ਆਨੰਦ ਆ ਗਿਆ। ਪਾਤਸ਼ਾਹ ਕਹਿੰਦੇ ਰਸ ਰਸ ਗੁਣ ਗਾਓ ਠਾਕੁਰ ਕੇ, ਠਾਕੁਰ ਦੇ ਗੁਣ ਗਾਣ ਲੱਗੇ ਗਾਣ ਲੱਗੇ ਤੇ ਸਾਹਿਬ ਕਹਿੰਦੇ ਫਿਰ ਰਸ ਰਸ ਦੇ ਵਿੱਚ, ਰਸ ਰਸ ਗੁਣ ਗਾਵੋ ਠਾਕੁਰ ਕੇ, ਇਦਾਂ ਗਾਈ। ਸੋ ਸਾਰਿਆਂ ਨੇ ਬਾਣੀ ਦੇ ਨਾਲ ਆਪਣੇ ਅੰਦਰਲੇ ਨੂੰ ਗੰਢਣਾ, ਗੁਰੂ ਭਾਗ ਲੈਣ ਜੀ, ਮਿਹਰ ਭਰਿਆ ਹੱਥ ਰੱਖਣ, ਮਿਹਰ ਭਰਿਆ ਹੱਥ ਰੱਖਣ, ਮਿਹਰ ਭਰਿਆ ਹੱਥ ਰੱਖਣ ਜੀ। ਆਓ ਪੰਗਤੀ ਪੜੀ ਕਰੀਏ ਜੀ, ਫਿਰ ਸਮਾਪਤੀ ਸਰ ਕਿਰਪਾ ਕਰੇ ਬੋਲੋ। ਗਾਵੋ ਸੁਣੋ ਪੜੋ ਨਿਤ ਪਾਈ, ਗਾਵੋ ਸੁਣੋ ਕੱਲ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਦਰਬਾਰ ਸਾਹਿਬ
ਦਰਸ਼ਨਾਂ ਨੂੰ ਗਿਆ ਦਾਸ ਮਹਾਰਾਜ ਲੈ ਕੇ ਗਏ ਸੱਦਾ ਦਿੱਤਾ ਮਹਾਰਾਜ ਨੇ ਜੋ ਦਾਸ ਉੱਤੇ ਤਿਆਰੀ ਦੇਖ ਕੇ ਆਇਆ ਸਾਧ ਸੰਗਤ ਜੀ ਵੀ ਕਮਾਲ ਇੰਨੀ ਸਜਾਵਟ ਇੰਨੀ ਸਜਾਵਟ ਹਾਲਾਂਕਿ ਕੱਲ 26 ਤਰੀਕ ਸੀ ਔਰ ਫੁੱਲਾਂ ਦੀ ਸਜਾਵਟ ਸ਼ੁਰੂ ਹੋ ਚੁੱਕੀ ਹੈ 28 ਤਰੀਕ ਤੱਕ ਹੋਣੀ ਸਾਰੇ ਬਾਹਰੋਂ ਫੁੱਲ ਆਏ ਨੇ ਇੰਨੀ ਸਜਾਵਟ ਲਾਈਟਨਿੰਗ ਹੋਣੀ ਸਜਾਵਟ ਫੁੱਲਾਂ ਦੀ ਬਸ ਆਹ ਇੱਕ ਬੇਨਤੀ ਹੈ ਵੱਡਾ ਦਿਹਾੜਾ ਹੈ ਨਾ ਸਾਧ ਸੰਗਤ ਇਸ ਤੋਂ ਵੱਡਾ ਦਿਹਾੜਾ ਤਾਂ ਮੈਂ ਨਹੀਂ ਸਮਝਦਾ ਕੋਈ ਹੋਏਗਾ ਸਾਡੇ ਮੌਜੂਦਾ ਮਾਲਕ ਸਾਡੇ ਇਸ ਵੇਲੇ ਮੌਜੂਦਾ ਸਤਿਗੁਰੂ ਜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੱਲ ਸਾਰਿਆਂ ਨੇ ਆਪਣੇ ਘਰਾਂ 'ਚ ਲਾਈਟਨਿੰਗ ਕਰਨੀ ਹੈ ਦੀਪਮਾਲਾ ਕਰ ਲਓ ਭਾਵੇਂ ਮੋਮਬੱਤੀਆਂ ਬਾਲ ਲਓ ਭਾਵੇਂ ਲੜੀਆਂ ਲਾ ਲਓ ਇੱਥੇ ਵੀ ਦਾਸ ਨੇ ਬੇਨਤੀ ਕਰਤੀ ਹੈ ਪ੍ਰਬੰਧਕ ਇੱਥੇ ਜਿਹੜੇ ਆਪਣਾ ਟਰੱਸਟੀ ਨੇ ਸਾਰੇ ਕਿ ਆਹ ਪੂਰੀ ਬਿਲਡਿੰਗ ਨੂੰ ਲਾਈਟਨਿੰਗ ਦੇ ਨਾਲ ਸਜਾਓ ਮਹਾਰਾਜ ਦੀ ਕਿਰਪਾ ਇਹ ਸਾਡਾ ਸੰਗਤ ਦਾ ਘਰ ਹੈ ਆਖੋ ਸਾਧਨਾ ਇੱਥੇ ਵੀ ਬਾਕੀ ਜਿਹੜੇ ਦੋਨੋਂ ਹਸਪਤਾਲ ਨੇ ਉਹ ਵੀ ਲਾਈਟਨਿੰਗ ਕਰੋ ਤੇ ਘਰੋਂ ਪਹਿਲੇ ਸ਼ੁਰੂ ਹੋਈਏ ਜੀ ਆਪਾਂ ਆਪਣੇ ਘਰੋਂ ਸ਼ੁਰੂ ਹੋਈਏ ਤੇ ਗੁਰੂ ਦੀ ਕਿਰਪਾ ਦੇ ਨਾਲ ਦਾਸ ਆਪਣੇ ਘਰ ਵੀ ਪੂਰੀ ਲੜੀਆਂ ਮਹਾਰਾਜ ਦੀ ਕਿਰਪਾ ਦੇ ਨਾਲ ਲੱਗ ਰਹੀਆਂ ਨੇ ਤੇ ਹੋਰ ਜਿਹੜੇ ਸੰਗੀ ਨੇ ਪਿਆਰ ਵਾਲੇ ਗੁਰਮੁਖ ਪਿਆਰੇ ਮੈਨੂੰ ਉਮੀਦ ਹੈ ਜਿੰਨੀ ਸੰਗਤ ਇੱਥੇ ਬੈਠੀ ਹੈ ਸਰਫਾ ਨਾ ਕਰਿਓ ਕਿ ਇੰਨੇ ਪੈਸੇ ਲੱਗ ਜਾਣਗੇ ਸਭ ਕੁਝ ਹੀ ਤਾਂ ਮਾਲਕਾਂ ਕੋਲੋਂ ਲੈਂਦੇ ਹਾਂ ਜੇ ਮਾਲਕਾਂ ਲਈ ਥੋੜ੍ਹਾ ਜਿਹਾ ਖਰਚ ਕਰ ਦਿੱਤਾ ਤਾਂ ਕਿਹੜੀ ਵੱਡੀ ਬਾਤ ਹੈ ਕਿਹੜੀ ਵੱਡੀ ਬਾਤ ਹੈ ਪਤਾ ਨਹੀਂ ਖਬਰੇ ਗੁਰੂ ਨਾਨਕ ਨੇ ਕਿੰਨੀਆਂ ਕੁ ਝੋਲੀਆਂ ਭਰਨੀਆਂ ਨੇ ਸੋ ਲਾਈਟਨਿੰਗ ਕੱਲ੍ਹ ਜ਼ਰੂਰ ਕਰਿਓ ਜੀ ਇਸ਼ਨਾਨ ਦੀ ਸੇਵਾ ਮੈਨੂੰ ਲੱਗਦਾ ਤਕਰੀਬਨ ਸੰਗਤਾਂ ਦੀ ਹੋ ਗਈ ਹੋਣੀ ਜਿਹਨਾਂ ਦੀ ਰਹਿ ਗਈ ਹੈ ਉਹ ਇਸ਼ਨਾਨ ਦੀ ਸੇਵਾ ਕਰ ਲਓ ਜੋ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਕ ਇੱਕ ਅੰਗ ਆਪ ਜੀ ਨੇ ਸਾਫ਼ ਕਰਨਾ ਹੈ ਜੀ ਮਾਲਕ ਦੀ ਕਿਰਪਾ ਤੇ ਸਹਿਜ ਪਾਠ ਜਿਹੜੇ ਨੇ ਉਹ ਆਰੰਭ ਕਰ ਦਿਓ ਜੀ ਪਿਛਲੇ ਦਿਨੀ ਗੁਰੂ ਸਾਹਿਬ ਨੇ ਸੇਵਾ ਲਈ ਸੀ ਮੰਗਲਵਾਰ ਤਕਰੀਬਨ 175 ਪ੍ਰਾਣੀਆਂ ਨੇ ਲਗਭਗ ਇੱਥੇ ਸਹਿਜ ਪਾਠ ਆਰੰਭ ਕੀਤਾ 175 ਪ੍ਰਾਣੀਆਂ ਤੇ ਉਹ ਸੰਗਤਾਂ ਕਾਫੀ ਹੁਣ ਕਹਿ ਰਹੀਆਂ ਕਿ ਹੁਣ ਅੱਗੇ ਕਦੋਂ ਰੱਖਣੇ ਨੇ ਇਸਤਰੀ ਵਿੰਗ ਦਾ ਜਦੋਂ ਸਮਾਗਮ ਸੀ ਉਦੋਂ ਹੀ 25-30 ਪ੍ਰਾਣੀਆਂ ਨੇ ਰੱਖੇ ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਕਿ ਵੀ ਸਵੇਰੇ ਅੰਮ੍ਰਿਤ ਵੇਲੇ ਰਖਵਾਉਣੇ ਕਦੋਂ ਨੇ ਤੇ 2 ਦਿਨ ਦਿੱਤੇ ਜਾ ਰਹੇ ਨੇ ਸਾਹਿਬ ਇੱਕ ਮੰਗਲਵਾਰ ਫਿਰ ਪਾਠ ਰੱਖਾਂਗੇ ਇੱਕ ਵੀਰਵਾਰ ਰੱਖਾਂਗੇ ਜਿਹੜੇ ਮੰਗਲਵਾਰ ਆ ਗਏ ਤੇ ਮੰਗਲਵਾਰ ਉਹਨਾਂ ਦੇ ਪਾਠ ਰੱਖੇ ਜਾਣਗੇ ਇੱਥੇ ਤੇ ਜਿਹੜੇ ਵੀਰਵਾਰ ਆ ਗਏ ਵੀਰਵਾਰ ਰੱਖੇ ਜਾਣਗੇ ਸੋ ਜਿਹਨਾਂ ਜਿਹਨਾਂ ਨੇ ਪਾਠ ਰਖਵਾਉਣੇ ਹੈ ਕੱਲ੍ਹ ਐਤਵਾਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਤੇ ਜਿਹਨਾਂ ਨੇ ਹਾਲੇ ਚਰਨੀ ਲੱਗ ਗਏ ਔਰ ਸਹਿਜ ਪਾਠ ਆਪ ਜੀ ਨੇ ਸ਼ੁਰੂ ਕਰ ਲਿਆ ਤੇ ਆਪ ਜੀ ਆਰੰਭ ਕਰ ਚੁੱਕੇ ਹੋ ਤੇ ਫਿਰ ਗੁਰੂ ਕਿਰਪਾ ਤੁਰ ਪੋ ਜਿਹੜੇ ਨਹੀਂ ਤੇ ਆਪ ਜੀ ਸਮਾਂ ਬਰਬਾਦ ਨਾ ਕਰੋ ਇੱਥੇ ਜੇ ਉਡੀਕ ਰਹੇ ਹੋ ਤੇ ਫਿਰ ਮੰਗਲਵਾਰ ਨੂੰ ਇੱਥੇ ਸਹਿਜ ਪਾਠ ਆਰੰਭ ਕਰਾਏ ਜਾਣਗੇ ਇੱਕ ਵੀਰਵਾਰ ਨੂੰ ਆਰੰਭ ਕਰਾਏ ਜਾਣਗੇ ਸੋ ਹੱਥ ਬਣ ਬੇਨਤੀ ਹੈ ਜਿਹਨਾਂ ਜਿਹਨਾਂ ਨੇ ਪਾਠ ਆਰੰਭ ਕਰਨੇ ਨੇ ਆਪ ਜੀ ਫਿਰ ਇੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਜਿਹੜੇ ਆਪਣੇ ਆਪਣੇ ਕਰ ਸਕਦੇ ਹੋ ਸ਼ੁਰੂ ਕਰੋ ਸ਼ੁਰੂ ਕਰੋ ਡਿਲੇ ਨਾ ਕਰੋ ਲੇਟ ਨਾ ਕਰੋ ਮਹਾਰਾਜ ਕਹਿੰਦੇ ਨੇ ਚੰਗਾ ਕੰਮ ਕਰਨ ਆਓਗੇ ਨਾ ਨਾ ਬਿਲੰਬ ਧਰਮ ਧਰਮ ਦਾ ਕੰਮ ਕਰਨ ਵੇਲੇ ਬਿਲੰਬ ਨਾ ਕਰੀ ਤੁਰ ਪੋ ਬਿਲੰਬ ਪਾਪ ਪਾਪ ਦਾ ਕੰਮ ਕਰਨਾ ਹੋਵੇ ਮਾੜਾ ਕੰਮ 50 ਵਾਰੀ ਸੋਚ ਲੈ ਵਿਚਾਰ ਚੰਗਾ ਕੰਮ ਕਰਨਾ ਤੁਰ ਪੁਰ ਦੌੜ ਪੌੜ ਬਾਬਾ ਜੀ ਦੀ ਕਿਰਪਾ ਦੇ ਨਾਲ ਤੇ ਜਿਹਨਾਂ ਜਿਹਨਾਂ ਨੇ ਘਰਾਂ 'ਚ ਜਾਂ ਕਿਤੇ ਵੀ ਗੁਰਦੁਆਰਾ ਸਾਹਿਬ ਜਾ ਕੇ ਰਖਵਾਉਣਾ ਇਹ ਪਾਠ ਸਾਧ ਸੰਗਤ ਜੀ ਮਰਿਆਦਾ ਇੱਕ ਆਰੰਭ ਜਿਹੜਾ ਕਰਨਾ ਤੁਸੀਂ ਭਾਵੇਂ ਪੂਰਾ ਪਾਠ ਸੈਂਚੀਆਂ ਤੋਂ ਕਰੋ ਪਰ ਆਰੰਭ ਸਟਾਰਟਿੰਗ ਜਿਹੜੀ ਹੈ ਉਹ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਹੋਏਗੀ ਜੀ ਦੇਗ ਕਰਾ ਕੇ ਅਰਦਾਸ ਹੁੰਦੀ ਹੈ 5 ਪੌੜੀਆਂ ਜਾਂ ਪੂਰਾ ਜਪਜੀ ਸਾਹਿਬ ਦਾ ਪਾਠ ਤਾਬਿਆਂ ਤੋਂ ਪੜਿਆ ਜਾਂਦਾ ਸਹਿਜ ਪਾਠ ਆਰੰਭ ਹੋ ਜਾਂਦਾ ਫਿਰ ਮੱਧ ਜਿਹੜਾ ਹੁੰਦਾ ਆਦਿ ਪੂਰਨ ਮੱਧ ਪੂਰਨ ਅੰਤ ਪੂਰਨ ਪਰਮੇਸ਼ਵਰ ਹੈ ਸ਼ਬਦ ਜਦੋਂ ਉਦੋਂ ਵੀ ਦੇਗ ਕਰਾਉਣੀ ਹੈ ਤੇ ਸਮਾਪਤੀ ਵੇਲੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਤਿੰਨ ਸਾਧ ਸੰਗਤ ਜੀ
ਆਰੰਭ ਮੱਧ ਤੇ ਅੰਤ ਸਮਾਪਤੀ ਜਿਹੜੀ ਉਹ ਸਾਧ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਬਾਕੀ ਸਾਰਾ ਪਾਠ ਤੇ ਸੈਂਸੀਆਂ ਤੋਂ ਜਿੱਥੇ ਮਰਜ਼ੀ ਫਿਰ ਆਪ ਜੀ ਸੁੱਚੀ ਥਾਂ ਤੇ ਬੈਠ ਕੇ ਆਪ ਜੀ ਨੇ ਬਾਣੀ ਪੜ੍ਹਨੀ ਹੈ ਤੇ ਇਹ ਤੁਹਾਡੇ ਚਰਨਾਂ 'ਚ ਬੇਨਤੀ ਔਰ ਇੱਕ ਬੇਨਤੀ ਮੈਂ ਹੋਰ ਕਰਦੇ ਹਾਂ ਕੱਲ੍ਹ ਬਹੁਤ ਵੱਡਾ ਦਿਹਾੜਾ ਕੋਈ ਸਰੀਰ ਵੀ ਘਰ ਨਾ ਰਹੇ ਤੁਹਾਡੇ ਘਰ ਦਾ ਜੇ ਚਾਰ ਜੀ ਨੇ ਤੇ ਚਾਰੋਂ ਦੇ ਚਾਰੋਂ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦੀ 'ਚ ਬੈਠੇ ਹੋ ਖਬਰੇ ਕੱਲ ਪਤਾ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੁਹਾਡੇ ਲਈ ਕੀ ਲੈ ਕੇ ਬੈਠੇ ਹੋਣਾ ਕੋ ਸਤਿ ਸ੍ਰੀ ਅਕਾਲ ਕੱਲ ਕਿਹੜੇ ਮਾੜੇ ਵਰਕੇ ਇੱਥੋਂ ਪਾੜਨੇ ਹੋਣ ਕਰਮਾਂ ਦੇ ਤੇ ਕਿਹੜੇ ਨਵੇਂ ਤੁਹਾਡੇ ਲਿਖਣੇ ਹੋਣ ਸੋਹਣੇ ਸੋਹਣੇ ਲੇਖ ਲਿਖਣੇ ਹੋਣ ਕੋਈ ਪਤਾ ਤੇ ਕੱਲ ਕੋਸ਼ਿਸ਼ ਕਰਿਓ ਪਰਿਵਾਰ ਦੇ ਪਰਿਵਾਰ ਜਿਹੜੇ ਇੱਥੇ ਪਹੁੰਚ ਸਕਦੇ ਹੋ ਦੂਰ ਦੁਰਾਡੇ ਦੀ ਜਿਹੜੀ ਸੰਗਤਾਂ ਮੈਨੂੰ ਪਤਾ ਲੱਗਾ ਦਿੱਲੀ ਤੋਂ ਵੀ ਸੰਗਤਾਂ ਪਹੁੰਚੀਆਂ ਨੇ ਤੇ ਕੱਲ੍ਹ ਵਾਸਤੇ ਵੀ ਸੰਗਤਾਂ ਪਹੁੰਚੀਆਂ ਹੋਈਆਂ ਨੇ ਕਿ ਬਈ ਇੱਥੇ ਆਪਾਂ ਇਹ ਦਿਹਾੜਾ ਮਨਾਉਣਾ ਵੀ ਬਹੁਤ ਬਹੁਤ ਦਾਸ ਧੰਨਵਾਦੀ ਹੈ ਜੀ ਉਹ ਆਇਆਂ ਨੂੰ ਦਾਸ ਕਹਿੰਦਾ ਜੀ ਤੇ ਇਹ ਚਾਓ ਹੋਣਾ ਚਾਹੀਦਾ ਜਿਹੜੇ ਲੁਧਿਆਣੇ ਦੀ ਸੰਗਤਾਂ ਨੇ ਬਈ ਤੁਹਾਨੂੰ ਤਾਂ ਚਾਓ ਹੋਣਾ ਚਾਹੀਦਾ ਤੁਹਾਡਾ ਆਪਣਾ ਘਰ ਹੈ ਇੱਥੇ ਤੇ ਆਪ ਜੀ ਨੇ ਸਾਰਿਆਂ ਨੇ ਪਹੁੰਚਣਾ ਬਾਕੀ ਹਾਂ ਇਹ ਬੇਨਤੀ ਕਰਦੇ ਹਾਂ ਜਦੋਂ ਗੁਰਪੁਰਬ ਵਾਲਾ ਦਿਹਾੜਾ ਵੱਡਾ ਦਿਹਾੜਾ ਹੁੰਦਾ ਤੇ 2:30 ਵਜੇ ਤੋਂ ਸੰਗਤਾਂ ਬਹਿਣੀਆਂ ਸ਼ੁਰੂ ਹੋ ਜਾਂਦੀਆਂ ਮਤ ਭੁਲੇਖੇ ਜੇ ਰਹੇ ਉਹ 4:45 ਵਜੇ ਆ ਕੇ ਮੈਨੂੰ ਜਗ੍ਹਾ ਮਿਲ ਜਾਏਗੀ 3rd floor ਤੇ 2nd floor ਤੇ ਫਿਰ ਮਿਲਣੀ ਜੀ ਤੇ ਇਸ ਲਈ ਮੈਂ ਇਹ ਨਹੀਂ ਕਹਿ ਰਿਹਾ ਕਿ 2:30 ਵਜੇ ਸਾਰੇ ਆ ਜਾਇਓ ਮੈਂ ਇਹ ਕਹਿ ਰਿਹਾ ਮੈਂ ਸੋਚ ਕੇ ਹੁਣ ਆਇਆ ਵੀ ਕਿੱਦਾਂ ਉਹ ਕਈ ਵਾਰੀ ਟਹਿਲਦਾ ਬੰਦਾ ਹੁੰਦਾ ਰੂਟੀਨ ਦੇ ਹਿਸਾਬ ਦੇ ਨਾਲ ਕਿ 4:15 ਕੋਈ ਨਹੀਂ ਜਗ੍ਹਾ ਮਿਲ ਜਾਣੀ ਹੈ 4:15 ਦਾ ਜਿਹੜਾ ਸਮਾਂ ਹੈ ਸਾਧਸੰਗ ਉਹ ਫਿਰ 2nd floor ਖੁੱਲਿਆ ਹੁੰਦਾ 4th ਭਰਿਆ ਹੁੰਦਾ 3rd ਭਰਿਆ ਹੁੰਦਾ 2nd ਫਿਰ ਇੱਦਾਂ ਚੱਲਦਾ ਹੁੰਦਾ ਬਾਕੀ ਕੱਲ੍ਹ ਕੋਸ਼ਿਸ਼ ਕਰਾਂਗੇ ਜਿੰਨੀ ਕੁ ਵੀ ਜਗ੍ਹਾ ਇਹਨੂੰ ਤੁੰਨ ਦੇ ਪੂਰਾ ਪੈਕ ਕਰ ਦਿਆਂਗੇ ਇੱਥੇ ਵੀ ਜਿਹੜੀ ਜਗ੍ਹਾ ਖਾਲੀ ਹੈ ਜਿੱਥੇ ਵੀ ਬਿਠਾ ਸਕੇ ਵੱਧ ਤੋਂ ਵੱਧ ਸੰਗਤ ਉੱਪਰ ਫਿਰ ਨੀਚੇ ਫਿਰ ਉਸ ਤੋਂ ਥੱਲੇ ਫਿਰ ਉਸ ਤੋਂ ਥੱਲੇ ਕਿਉਂਕਿ ਕੈਂਪ ਵੀ ਲੱਗਣਾ ਹੈ ਜੀ ਉਹ ਫਿਰ ਸਭ ਤੋਂ ਨੀਚੇ ਜਿਹੜਾ LCD ਵੱਡੀ ਲੱਗਦੀ ਹੈ ਉਹ ਪ੍ਰਬੰਧ ਉਹ ਨਹੀਂ ਕੀਤੇ ਜਾ ਸਕਦੇ ਕਿਉਂਕਿ ਕੱਲ੍ਹ ਐਤਵਾਰ ਹੈ ਅੱਜ ਸ਼ਨੀਵਾਰ ਕੈਂਪ ਇੱਥੇ ਜਿਹੜਾ ਮੈਡੀਕਲ ਕੈਂਪ ਲੱਗਣਾ ਸ਼ੁਰੂ ਹੋ ਜਾਣਾ ਅਤੇ ਨੀਚੇ ਹੀ ਸਾਧ ਸੰਗਤ ਡਰੱਗ ਸਟੋਰ ਨੀਚੇ ਹੀ ਲੈ ਕੇ ਗਏ ਆ ਔਰ ਸਾਰਾ ਰਿਸੈਪਸ਼ਨ ਦਾ ਜਿਹੜਾ ਤਾਮ ਝਾਮ ਹੈ ਉਹ ਸਭ ਕੰਪਿਊਟਰ ਨੀਚੇ ਇੰਸਟਾਲ ਕੀਤੇ ਗਏ ਨੇ ਮਾਲਕ ਦੀ ਕਿਰਪਾ ਦੇ ਨਾਲ ਸਾਰੀ ਵਾਇਰਿੰਗ ਨੀਚੇ ਪਹੁੰਚਾਈ ਗਈ ਹੈ ਸਾਰਾ ਰਿਸੈਪਸ਼ਨ ਡਰੱਗ ਸਟੋਰ ਸਭ ਕੁਛ ਸਾਧ ਸੰਗਤ ਕੰਪਿਊਟਰਾਈਜ਼ ਸਾਰਾ ਨੀਚੇ ਕੰਮ ਕੀਤਾ ਗਿਆ ਪਾਰਕਿੰਗ ਦੇ ਵਿੱਚ ਹੀ ਅਤੇ ਉੱਥੇ ਫਿਰ ਆਪਾਂ ਸੰਗਤ ਦਾ ਬਿਠਾਉਣ ਦਾ ਨਹੀਂ ਕਰ ਸਕਾਂਗੇ ਸੋ ਇੱਥੇ ਹੀ ਆਪਾਂ ਪੌੜੀਆਂ ਦੇ ਵਿੱਚ ਹੀ ਇੱਥੇ ਔਖੇ ਸੌਖੇ ਜਿੱਦਾਂ ਵੀ ਹੁਣ ਕੱਲ੍ਹ ਜਿਹੜੀ ਟੀਮ ਹੈ ਬਿਠਾਉਣ ਵਾਲੀ ਉਹਨਾਂ ਦੇ ਉੱਪਰ ਬੜੀ ਜ਼ਿੰਮੇਵਾਰੀ ਹੋਏਗੀ ਗੁਰੂ ਸਾਹਿਬ ਕਿਰਪਾ ਕਰਨ ਸੋ ਜਿਵੇਂ ਆਪਾਂ ਕਹਿੰਦੇ ਫਸਟ ਕਮ ਫਸਟ ਸਰਵ ਅਤੇ ਇੱਦਾਂ ਹੀ ਹੋਣਾ ਮਾਲਕ ਦੀ ਕਿਰਪਾ ਦੇ ਨਾਲ ਜਿੱਦਾਂ ਜਿੱਦਾਂ ਕੋਈ ਆਉਂਦਾ ਗਿਆ ਬੈਠਦਾ ਜਾਏਗਾ ਜਿੱਦਾਂ ਜਿੱਦਾਂ ਕੋਈ ਆਉਂਦਾ ਗਿਆ ਬੈਠਦਾ ਜਾਏਗਾ ਅਤੇ ਕੱਲ੍ਹ ਅੰਮ੍ਰਿਤ ਵੇਲ ਵੀ ਸਾਰਿਆਂ ਨੂੰ ਦਰਸ਼ਨ ਦੇਣੇ ਅਤੇ ਇੱਕ ਮੈਂ ਕਹਾਂਗਾ ਲਾਟਰੀ ਖੋਲ੍ਹੀ ਹੈ ਮਹਾਰਾਜ ਨੇ ਕੱਲ੍ਹ ਸ਼ਾਮ ਦਾ ਜਿਹੜਾ ਦੀਵਾਨ ਹੈ ਉਹ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਗ੍ਰਾਮ ਇੱਥੇ ਨੇੜੇ ਹੀ ਹੈ ਆਪ ਸਾਰਿਆਂ ਜਿੰਨੀ ਸੰਗਤ ਇਸ ਵੇਲੇ ਲੁਧਿਆਣੇ ਤੋਂ ਬਾਹਰ ਦੀ ਵੀ ਸੁਣਦੀ ਵੀ ਜਿਹੜੇ ਨੇੜੇ ਤੇੜੇ ਦੇ ਇਲਾਕੇ ਨੇ ਕੋਸ਼ਿਸ਼ ਕਰਿਓ ਸ਼ਾਮ ਦੇ ਦੀਵਾਨ 'ਚ ਜ਼ਰੂਰ ਪਹੁੰਚਿਓ ਜੀ 7:30 to 9:30 ਹੈ 9:30 ਵਜੇ ਪੂਰੀ ਸਮਾਪਤੀ ਬਾਨਾਨ ਸਾਹਿਬ 5 ਮਿੰਟ ਪਹਿਲੇ ਹੀ ਲਾ ਦਾਂਗੇ 9:30 ਤੋਂ 5 ਮਿੰਟ ਪਹਿਲੇ ਲਾ ਦਿਆਂਗੇ ਤਾਂ ਕਿ 10:45-11 ਵਜੇ ਤੱਕ ਤੁਸੀਂ ਘਰੇ ਆਰਾਮ ਦੇ ਨਾਲ ਅਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕਿਹੜਾ 10:30-11 ਵਜੇ ਤੋਂ ਪਹਿਲੇ ਤੁਸੀਂ ਸੋ ਜਾਂਦੇ ਅਤੇ ਇਸ ਲਈ ਸਭ ਨੇ ਕੱਲ੍ਹ ਰਾਤ ਦਾ ਜਿਹੜਾ ਦੀਵਾਨ ਹੈ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਗ੍ਰਾਮ ਇਹ ਲੁਧਿਆਣਾ ਸਮਾਗਮ ਕਰਕੇ ਇਹ ਸਾਧਸੰਗਤ ਸਮਾਗਮ ਦਿੱਤਾ ਗਿਆ ਹਰ ਸ਼ਨੀ ਐਤਵਾਰ ਮਹਾਰਾਜ ਬਾਹਰ ਭੇਜਦੇ ਨੇ ਫਿਰ ਉਸ ਸ਼ਹਿਰ ਦਾ ਨਾਮ ਲੈ ਕੇ ਫਲਾਣਾ ਸਮਾਗਮ ਫਰੀਦਾਬਾਦ ਸਮਾਗਮ ਕਾਨਪੁਰ ਸਮਾਗਮ ਜਮੁਨਾਨਗਰ ਸਮਾਗਮ ਏਦਾਂ ਅਤੇ ਕੱਲ੍ਹ ਦੇ ਸਮਾਗਮ ਨੂੰ ਲੁਧਿਆਣਾ ਸਮਾਗਮ ਇਹ ਬਾਬਾ ਜੀ ਦੀ ਕਿਰਪਾ ਦੇ ਨਾਲ ਸਾਰਿਆਂ ਨੇ ਪਰਿਵਾਰਾਂ ਸਮੇਤ ਉੱਥੇ ਵੀ ਸਾਧਸੰਗਤ ਰਾਤ ਵੀ ਰੌਣਕਾਂ ਲਾਣੀਆਂ ਨੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਤਸੰਗਤ ਜੀਓ ਅੱਜ ਸ਼ਨੀਵਾਰ ਹੈ ਅੱਜ ਇੱਥੇ ਕੈਂਪ ਲੱਗਣਾ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਦੱਸਦਾ ਤੁਹਾਨੂੰ ਬਹੁਤ ਕੁਝ ਫਰੀ ਵੀ ਹੋਣਾ ਬਹੁਤ ਕੁਝ ਸਤਸੰਗਤ ਡਿਸਕਾਊਂਟ ਰੇਟ ਦੇ ਵਿੱਚ ਵੀ ਹੋਣਾ ਅਤੇ ਸਾਰਿਆਂ ਨੇ ਲਾਹਾ ਲੈਣਾ ਸਾਰਿਆਂ ਨੇ ਅੱਜ ਯੂਨਿਟ 1 ਵੀ ਕੈਂਪ ਰੱਖਿਆ ਜਾ ਰਿਹਾ
ਉੱਥੇ ਸਾਰਸਾ ਇੱਕ ਮੈਡੀਸਨ ਨੂੰ ਛੱਡ ਕੇ ਬਾਕੀ ਜੋ ਇੱਥੇ ਪੈਟਰਨ ਆ ਉਹ ਉੱਥੇ ਪੈਟਰਨ ਰੱਖਿਆ ਗਿਆ ਖਾਲੀ ਮੈਡੀਸਨ ਇੱਥੇ ਫਰੀ ਦਿੱਤੀ ਜਾਣੀ ਯੂਨਿਟ 3 ਭਾਈ ਦਿਆ ਸਿੰਘ ਜੀ ਭਾਈ ਹਿੰਮਤ ਸਿੰਘ ਜੀ ਜਿੰਨੇ ਦੀ ਵੀ ਡਾਕਟਰ ਤੁਹਾਨੂੰ ਦਵਾਈ ਲਿਖ ਦੇਣਗੇ ਹੱਡੀਆਂ ਦੀ ਬਹੁਤ ਮਹਿੰਗੀ ਹੁੰਦੀ ਸਕਿਨ ਦੀ ਬਹੁਤ ਮਹਿੰਗੀ ਹੁੰਦੀ ਜੋ ਡਾਕਟਰ ਲਿਖ ਦੇਣਗੇ ਭਾਵੇਂ 100 ਦੀ ਲਿਖਣ ਤੇ ਭਾਵੇਂ 2000 ਦੀ ਲਿਖਣ ਉਹ ਸਭ ਸਾਰੀ ਬਾਬਾ ਜੀ ਦੀ ਕਿਰਪਾ ਦੇ ਨਾਲ ਸੋ ਆਪ ਜੀ ਨੇ ਇਹ ਕੈਂਪ ਦਾ ਲਾਹਾ ਜ਼ਰੂਰ ਲੈਣਾ ਸਾਰਿਆਂ ਨੇ ਅੱਜ ਅੱਜ ਸ਼ਨੀਵਾਰ 9 to 6 ਤੇ ਕੱਲ ਐਤਵਾਰ 10 to 2 ਇਹ ਕੈਂਪ ਦਾ ਸਮਾਂ ਰੱਖਿਆ ਗਿਆ BMD ਟੈਸਟ ਵੀ ਹੋਣੇ ਨੇ ਬੋਨ ਮਿਲਨ ਡੈਂਸਿਟੀ ਹੱਡੀਆਂ ਦੀ ਡੈਂਸਿਟੀ ਜਿਹੜੀ ਮਿਨਰਲ ਡੈਂਸਿਟੀ ਹੈ ਉਹ ਚੈੱਕ ਹੋਣੀ ਹੈ ਬੜਾ ਮਹਿੰਗਾ ਟੈਸਟ ਹੈ ਉਹ ਵੀ ਖੁੱਲ੍ਹੇ ਪੱਧਰ 'ਤੇ ਹੋਣਗੇ ਆਪ ਜੀ ਜ਼ਰੂਰ ਲਹਾ ਲਿਓ ਅੱਜ ਦੇ ਜਿਹੜੇ ਪਦਾਰਥਾਂ ਦੀ ਸੇਵਾ ਮਹਾਰਾਜ ਨੇ ਸਿਰ 'ਤੇ ਹੱਥ ਰੱਖ ਕੇ ਜੋ ਯੋਗ ਸਹਿਯੋਗ ਦਵਾਇਆ ਉਹ ਕੈਨੇਡਾ ਤੋਂ ਗੁਰਮੁਖ ਪਿਆਰੇ ਸਰਦਾਰ ਕੁਲਦੀਪ ਸਿੰਘ ਜੀ ਦੋਸਾਂਝ ਉਹਨਾਂ ਵੱਲੋਂ ਅਤੇ ਬੀਬੀ ਰਮਨਦੀਪ ਕੌਰ ਜੀ ਵੱਲੋਂ ਬੇਟੀ ਅਰੀਤ ਕੌਰ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਮਹਾਰਾਜ ਨੇ ਸੇਵਾ ਲਈ ਹੈ ਬਹੁਤ ਵਧਾਈਆਂ ਦੱਸ ਦਿੰਦਾ ਜੀ ਔਰ ਧੰਨਵਾਦੀ ਹੈ ਦਿੱਲੀ ਤੋਂ ਗੁਰਮੁਖ ਪਿਆਰੇ ਸਰਦਾਰ ਜਸਮਿੰਦਰ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਮਹਾਰਾਜ ਨੇ ਉਹਨਾਂ ਪਾਸ ਉੱਤੇ ਹੱਥ ਰੱਖ ਕੇ ਸੇਵਾ ਲਈ ਦਾਸ ਵਧਾਈ ਦਿੰਦਾ ਗੁੜਗਾਓਂ ਤੋਂ ਚੰਦਰਭਾਨ ਅਨੇਜਾ ਜੀ ਅਤੇ ਸੁਦੇਸ਼ ਅਨੇਜਾ ਜੀ ਵੱਲੋਂ ਬੇਟੀ ਤਨੂੰ ਅਨੇਜਾ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ ਤੇ ਗੁਰੂ ਸਾਹਿਬ ਉਹਨਾਂ ਨੂੰ ਭਾਗ ਲਾਣ ਜੀ ਮਾਲਕ ਮਿਹਰ ਕਰਨ ਬੱਚਿਆਂ ਦੇ ਲਈ ਜਿਹੜੇ ਪਦਾਰਥਾਂ ਦੀ ਸੇਵਾ ਉਹਦੇ 'ਚ ਯੋਗਦਾਨ ਜਿਹੜਾ ਉਹ ਦਵਿੰਦਰ ਸਿੰਘ ਜੀ ਵੱਲੋਂ ਆਪਣੇ ਪੋਤਰੇ ਸਹਿਜਦੀਪ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਦਾਸ ਇਹਨਾਂ ਨੂੰ ਵਧਾਈ ਦਿੰਦਾ ਜੀ ਤੇ ਬਹੁਤ ਕਿਰਪਾ ਮਾਲਕ ਦੀ ਜਿਹੜੀ ਬਾਹਰੋਂ ਸੰਗਤਾਂ ਪਹੁੰਚੀਆਂ ਨੇ ਦਿੱਲੀ ਤੋਂ ਦਾਸ ਜਦੋਂ ਆ ਰਿਹਾ ਸੀ ਤਾਂ ਦਿੱਲੀ ਤੋਂ ਵੀ ਸੰਗਤਾਂ ਪਹੁੰਚੀਆਂ ਉਹਨਾਂ ਨੂੰ ਵੀ ਜੀਓ ਆਇਆਂ ਨੂੰ ਕਹਿੰਦੇ ਦਾਸ ਤੇ ਪਠਾਨਕੋਟ ਤੋਂ ਗੁਰਮੁਖ ਪਿਆਰੇ ਦਵਿੰਦਰ ਸਿੰਘ ਜੀ ਅਤੇ ਅੰਮ੍ਰਿਤਪਾਲ ਸਿੰਘ ਜੀ ਉਹ ਵੀ ਪਹੁੰਚੇ ਨੇ ਦੋ ਤਿੰਨ ਸਰੀਰ ਜੀਓ ਆਇਆਂ ਨੂੰ ਹਸਪਤਾਲਾਂ ਵਾਸਤੇ ਵੀ ਭੇਟਾ ਦਿੱਤੀ ਹੈ ਧੰਨਵਾਦੀ ਜੀ ਰਾਮਪੁਰ ਯੂਪੀ ਤੋਂ ਪਰਮਜੀਤ ਕੌਰ ਜੀ ਸਤਿਕਾਰਯੋਗ ਬੀਬੀ ਪਰਮਜੀਤ ਕੌਰ ਜੀ ਦੋ ਤਿੰਨ ਸਰੀਰ ਪਹੁੰਚੇ ਨੇ ਜੀਓ ਆਇਆਂ ਨੂੰ ਜਿਹੜੇ ਦਿੱਲੀ ਤੋਂ ਆਏ ਨੇ ਉਹਨਾਂ ਦਾ ਨਾਮ ਦਾਸ ਦੇ ਕੋਲ ਨਹੀਂ ਆਇਆ ਤੇ ਨਾਮ ਨਹੀਂ ਬੋਲ ਸਕਿਆ ਬਾਕੀ ਜਿੰਨੀ ਸੰਗਤ ਬਾਹਰੋਂ ਆਉਂਦੀ ਹੈ ਆਪ ਜੀ ਬਾਹਰ ਸਾਡਾ ਸਿੰਘ ਖੜਾ ਹੁੰਦਾ ਜੀ ਮੈਂ ਲਾਈਵ 'ਚ ਤਾਂ ਕਹਿ ਰਿਹਾ ਕਿ ਸੰਗਤਾਂ ਨੂੰ ਪਤਾ ਲੱਗ ਜਾਏ ਕਈ ਵਾਰੀ ਨਹੀਂ ਪਤਾ ਹੁੰਦਾ ਤੇ ਬਾਹਰ ਜਿਹੜੇ ਸਿੰਘ ਖੜੇ ਹੁੰਦੇ ਨੇ ਉਹਨਾਂ ਨੂੰ ਆਪਣਾ ਲਿਖਵਾ ਦਿਆ ਕਰੋ ਅਸੀਂ ਫਲਾਣੇ ਸ਼ਹਿਰ ਤੋਂ ਆਏ ਹਾਂ ਫਲਾਣਾ ਸਿੰਘ ਸਾਡਾ ਜਾਂ ਫਲਾਣਾ ਨਾਮ ਜੋ ਵੀ ਉਹ ਫਿਰ ਲਿਸਟ ਆ ਜਾਂਦੀ ਹੈ ਇੱਥੇ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲੱਗ ਜਾਂਦੀ ਹੈ ਜੀ ਤੇ ਮਾਲਕ ਕਿਰਪਾ ਕਰਨ ਬਾਹਰੋਂ ਜਿੰਨੀਆਂ ਸੰਗਤਾਂ ਪਹੁੰਚੀਆਂ ਨੇ ਦਾਸ ਜੀਓ ਆਇਆਂ ਨੂੰ ਕਹਿੰਦਾ ਜੀ ਗੁਰੂ ਸਾਹਿਬ ਕਿਰਪਾ ਕਰਨ ਯੂਨਿਟ 1 ਜਿਹੜਾ ਕੈਂਪ ਲੱਗਣਾ ਉਹਦੇ ਸਾਰੀ OPD ਫਰੀ ਹੋਣੀ ਹੈ ਜਿਹੜਾ ECG ਫਰੀ ਆਪਣਾ ਸ਼ੂਗਰ ਫਰੀ ਜਿਹੜਾ ਡਿਜੀਟਲ ਐਕਸਰੇ ਅਗਰ ਡਾਕਟਰ ਲਿਖ ਕੇ ਦੇਣਗੇ ਉਹ ਫਰੀ ਤੇ ਆਪਣਾ ਹੋਰ ਵੀ ਜਿਹੜੇ ਚੈੱਕਅਪ ਸਾਰ ਸੰਗਤ ਸਾਰਾ ਫਰੀ ਕੀਤਾ ਜਾਏਗਾ ਉੱਥੇ ਯੂਨਿਟ 1 ਦੇ ਵਿੱਚ ਮੈਡੀਸਨ ਫਰੀ ਨਹੀਂ ਹੋਏਗੀ ਇੱਥੇ ਯੂਨਿਟ 3 ਦੇ ਵਿੱਚ ਸਭ ਕੁਝ ਬਾਬਾ ਜੀ ਦੀ ਕਿਰਪਾ ਦੇ ਨਾਲ ਫਰੀ ਹੈ ਡੈਂਟਲ ਦੇ ਵਿੱਚ 25% ਡਿਸਕਾਊਂਟ ਹੈ ਜਿਹੜੀ ਐਨਕਾਂ ਬਣਨੀ ਹੈ ਉਹਦੇ 'ਚ 25% ਡਿਸਕਾਊਂਟ ਹੈ ਔਰ ਇੱਕ ਅੱਧੀ ਚੀਜ਼ ਦੇ ਵਿੱਚ ਸਾਰਸਾ 25% ਡਿਸਕਾਊਂਟ ਹੈ ਜਿਹੜਾ ਡੈਂਟਲ ਇੰਪਲਾਂਟ ਉਹਦੇ 'ਚ ਕੁਛ ਨਹੀਂ ਹੈ ਜੀ ਇੰਪਲਾਂਟ ਦੇ ਵਿੱਚ ਕੁਛ ਨਹੀਂ ਬਾਕੀ ਇੰਪਲਾਂਟ ਨੂੰ ਛੱਡ ਕੇ ਇੰਪਲਾਂਟ ਹੁੰਦਾ ਜੀ ਉਹਨੂੰ ਛੱਡ ਕੇ ਅਗਰ ਤੁਸੀਂ ਕੋਈ ਵੀ ਟ੍ਰੀਟਮੈਂਟ ਕਰਾਉਂਦੇ ਹੋ ਤੇ 25% ਵੈਸੇ ਵੀ ਬਹੁਤ ਘੱਟ ਹੈ ਜੀ ਬਹੁਤ ਘੱਟ ਹੈ ਰੇਟ ਤੇ 25% ਹੋਰ ਤੁਹਾਨੂੰ ਗੁਰੂ ਸਾਹਿਬ ਦੀ ਕਿਰਪਾ ਅੱਛਾ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਮਾਡਲ ਗ੍ਰਾਮ ਕੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿਹੜਾ ਆਪਣਾ ਪਹਿਲਾ ਪ੍ਰਕਾਸ਼ ਦਿਹਾੜਾ ਜੀ ਸਵੇਰੇ 10 ਵਜੇ ਅੰਮ੍ਰਿਤ ਸੰਚਾਰ ਵੀ ਹੋਣਾ ਤੇ ਦਾਸ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਜਿਹਨਾਂ ਜਿਹਨਾਂ ਨੇ ਅੰਮ੍ਰਿਤ ਛਕਣਾ ਹੋਵੇ ਜ਼ਰੂਰ ਆਪ ਜੀ ਅੰਮ੍ਰਿਤ ਛਕੋ ਤੇ ਕੱਲ ਕਿਹਨਾਂ ਕਿਹਨਾਂ ਨੇ ਜਾਪ ਕੀਤਾ ਜੀ ਸ਼ਬਦ ਜਾਪ ਜਰਾ ਹੱਥ ਖੜੇ ਖੜੇ ਹੋ ਜੀ ਕਰੋ ਕਿਰਪਾ ਖੜੇ ਰੱਖੇ ਹੱਥ ਖੜੇ ਰੱਖੇ ਜਿਹਨਾਂ ਨੇ ਕੀਤਾ ਜਾਪ ਬਹੁਤ ਅੱਛਾ ਬਹੁਤ ਅੱਛਾ ਤੁਸੀਂ ਨਹੀਂ ਕਰਨਾ ਤੁਹਾਡੇ ਹੱਥ ਨਹੀਂ ਖੜੇ ਹੋਣੇ ਪਰਸਨਲ ਇੰਡੀਕੇਸ਼ਨ ਮੈਂ ਤਾਂ ਦਿੰਦਾ ਵਾਂ ਸਾਧ ਸੰਗਤ ਕਿ ਕੱਲ੍ਹ ਨੂੰ ਬੰਦਾ ਸ਼ੁਰੂ ਹੋ ਸਕੇ ਕੁਝ ਐਸੇ ਸਰੀਰ ਮੈਂ ਦੇਖ ਰਿਹਾ
ਜਿਨ੍ਹਾਂ ਦੇ ਹੱਥ ਖੜੇ ਹੀ ਨਹੀਂ ਹੋ ਰਹੇ ਨੇ ਕਰਨ ਦੇ ਵਿੱਚ, ਔਰ ਉਹਨਾਂ ਦੇ ਹੱਥ ਕਿੱਥੇ ਖੜੇ ਹੋ ਰਹੇ ਨੇ ਜਦੋਂ ਮੈਂ ਕਹਿੰਦਾ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਕੀਤਾ ਫਿਰ ਫਖਰ ਦੇ ਨਾਲ ਹੱਥ ਖੜੇ ਕਰਦੇ, ਲਓ ਜੀ ਮੈਂ ਨਹੀਂ ਕੀਤਾ, ਬੋਲੀ ਜਾਓ ਜੋ ਵੀ ਬੋਲਣਾ ਜੀ ਮੈਂ ਨਹੀਂ ਕੀਤਾ ਤੇ ਮੈਂ ਨਹੀਂ ਕਰਨਾ, ਨਹੀਂ ਕਰਨਾ, ਜ਼ਰੂਰ ਕਰਨਾ, ਜ਼ਰੂਰ ਕਰਨਾ ਕਿ ਮੇਰਾ ਭਲਾ ਹੋਵੇ, ਜਿੰਦ ਦਾ ਭਲਾ ਹੋਵੇ। ਇਹ 15 ਮਿੰਟ ਦਾ ਜਾਪ ਸਾਧ ਸੰਗਤ ਪਤਾ ਨਹੀਂ ਕਿੰਨਾ ਰੰਗ ਸਾਨੂੰ ਚੜਾਏਗਾ। ਔਰ ਮੈਂ ਇਹ ਵੀ ਬੋਲਦੇ ਹਾਂ ਜਿਸ ਦਿਨ ਨਾਗਾ ਹੋ ਜਾਏ ਅਗਲੇ ਦਿਨ ਡਬਲ ਕਰੋ ਜੀ, ਅਗਲੇ ਦਿਨ ਉਹਨੂੰ ਕਵਰ ਕਰੋ। 7 ਦਿਨ ਨੇ, ਇਹ ਨਹੀਂ ਅੱਜ ਛੁੱਟ ਗਿਆ ਤੇ ਛੁੱਟ ਗਿਆ ਨਾ, ਜੇ ਅੱਜ ਛੁੱਟ ਗਿਆ ਕੱਲ 30 ਮਿੰਟ ਹੋਣਗੇ, ਜੇ ਕੱਲ ਵੀ ਛੁੱਟ ਗਿਆ ਪਰਸੋਂ 45 ਮਿੰਟ ਹੋਣਗੇ। 3 ਵਾਰੀ ਤੁਹਾਨੂੰ ਜਾਪ ਕਰਨਾ ਪੈਣਾ, ਕਰਨਾ ਪੈਣਾ, ਆਪਸ਼ਨ ਹੀ ਨਹੀਂ ਹੈ, ਨਾ ਏ ਆਪਸ਼ਨ ਹੈ, ਨਾ ਬੀ ਆਪਸ਼ਨ ਹੈ, ਨਾ ਸੀ ਆਪਸ਼ਨ ਹੈ, ਦਿੱਤੀ ਨਹੀਂ ਆਪਸ਼ਨ ਦਾਸ ਨੇ, ਤੇ ਆਪਸ਼ਨ ਇੱਕੋ ਹੀ ਹੈ ਕਰਨਾ, ਬਸ ਗੱਲ ਹੀ ਖਤਮ ਹੋ ਗਈ। ਸੋ ਹੱਥ ਬੰਨ ਬੇਨਤੀ ਹੈ ਜ਼ਰੂਰ ਸਾਰਿਆਂ ਨੇ ਇਹ ਬਚਨ ਮੰਨਿਆ ਕਰੋ, ਭਲਾ ਹੋਏਗਾ ਤੁਹਾਡਾ। ਇਹਦੇ ਵਿੱਚ ਮੇਰਾ ਕੀ ਭਲਾ, ਮੇਰਾ ਕੀ ਭਲਾ, ਮੈਂ ਤਾਂ ਚਾਹੁੰਦਾ ਬਸ ਗੁਰੂ ਦੀ ਖੁਸ਼ੀਆਂ ਤੁਹਾਡੀ ਝੋਲੀ ਚ ਜਾਣ, ਸ਼ਬਦ ਗੁਰੂ ਦਾ ਸੰਗ ਕਰਕੇ, ਸ਼ਬਦ ਗੁਰੂ ਕਰਕੇ ਅੰਦਰ ਰੰਗਤ ਚੜ੍ਹਦੀ ਹੈ, ਰੰਗ ਚੜ੍ਹਦਾ ਅੰਦਰਲਾ ਰੰਗ ਸਾਧ ਸੰਗਤ ਫਿਰ ਗੁਰੂ ਦੇ ਨੇੜੇ ਲੈ ਕੇ ਜਾਂਦਾ। ਤੁਹਾਡਾ ਹੀ ਭਲਾ, ਤੁਹਾਡਾ ਹੀ ਭਲਾ, ਤੁਹਾਡਾ ਹੀ ਭਲਾ ਜੇ ਸ਼ਬਦ ਗੁਰੂ ਦਾ ਸੰਗ ਕਰੋਗੇ ਰੋਜ਼ 15 ਮਿੰਟ ਦਾ ਘੱਟੋ ਘੱਟ ਜਾਪ ਕਰੋ ਜੀ। ਗੁਰੂ ਕਿਰਪਾ ਕਰ ਆਓ, ਕਵਿਤਾ ਦੀ 2 ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰੀਏ ਜੀ। ਅਰਦਾਸ ਦਾਤਿਆ ਝਰਨਾ ਵਿੱਚ ਤੇਰੇ, ਸਾਲਾ ਤੇਰੀ ਨਾਮ ਮਨ ਸਾਲੇ, ਮਾਂ ਜਿਨ ਕੇ ਮਾਤਾ ਵਸਿਆ
ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਗਿਆਨ ਨਿਕਲ ਤੇਰੇ ਸੱਚਾ ਨਾਮ ਮੇਰਾ ਆਧਾਰ ਹਰ ਨਾਮ ਆਧਾਰ ਮੇਰਾ ਜਿਨ ਸੁੱਖਾ ਸਭ ਗਵਾਈਆ ਸ਼ਾਮ ਸੁਮਨ ਹੈ ਵਸੇ ਅਜ ਨਿੱਛਾ ਸਭ ਪੂਜਾਈਆ ਗੁਰ ਬਾਸ ਪਿਤਾ ਗੁਰ ਵੇਟੋ ਜਿਸਦੀਆਂ ਇਹ ਵਡਿਆਈਆ ਕਹਿ ਨਾਨਕ ਸੁਣੋ ਸੰਤੋ ਸ਼ਬਦ ਰੋ ਪਿਆਰੋ ਸੱਚਾ ਨਾਮ ਮੇਰਾ ਆਧਾਰ ਵਾਜੇ ਹਰ ਸ਼ਬਦ ਸਭਾ ਕੇ ਕਾਰ ਸਭਾ ਕੇ ਸ਼ਬਦ ਵਾਜੇ ਕਲਾ ਜਿਤ ਕਰਤਾਰਿਆ ਪੰਚ ਦੂਤ ਦਵਾਸ ਕੀਤੇ ਕਾਲ ਚੰਟ ਮਾਰਿਆ ਪਾਇਆ ਤੋ ਚਿਰ ਤੋ ਸੇਨਾ ਮਾਰ ਕੇ ਰਾਤੇ ਪਹਿਨਾ ਨਿਜਤ ਕੋ ਕਰਿਆ ਦਵਾਜਿਆ ਤਨ ਸੁਨੋ ਮਨ ਭਾਗਿਓ ਸਗਲ ਮਨੋ ਪੂਰੇ ਆ ਬ੍ਰਹਮ ਪ੍ਰਪਾਇਆ ਉਤਰੇ ਸਗਲ ਵਿਸੂਰੇ ਉਤਰੋ ਸਤਾ ਪੁਸਤੇ ਸੁਨੇ ਸੱਚੇ ਬਾਣੇ ਸੰਤ ਸਾਧੂ ਭਏ ਸਸੇ ਦੂਰੇ ਗੁਰਤੇ ਜਾਣੇ ਸੁਦੇ ਗੁਰੀ ਜਗੰਦੇ ਕੋ ਸਤਗੁਰੇ ਹਾ ਪਰਤੂਰੇ ਹਰਮੰਦ ਨਾਨ ਕੁਰ ਚਰਨ ਲਾਗੇ ਵਾਜੇ ਅਨਮ ਤੁਰੇ ਸਲੋ ਕੋਣ ਗੁਰੂ ਮਾਰੇ ਪਿਤਾ ਮਾਤਾ ਤਤ ਮਾਤੇ ਵਿਸਰਾਤ ਦਾਈ ਦਾਇਆ ਕਿਲੇ ਸਗਤ ਗਰਜੇ ਅਨਿਆਇਆ ਬਿਆਇਆ ਵਾਜੇ ਕਰਮ ਦੂਰੇ ਧਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਗੱਜ ਕੇ ਬੁਲਾਓ ਫਤਿਹ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੂੰ ਠਾਕੁਰ ਤੁਮ ਪੈ ਅਰਦਾਸ ਜੀਉ ਪਿੰਡ ਸਭ ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇਰੇ ਤੁਮਰੀ ਕਿਰਪਾ ਮੈਂ ਸੁਖ ਕਨੇਰ ਕੋਈ ਨਾ ਜਾਣੇ ਤੁਮਰਾ ਅੰਤ ਉੱਚੇ ਉੱਚਾ ਭਗਵੰਤ ਸਗਲ ਸਮਗਰੀ ਤੁਮਰੇ ਸੂਤਰ ਤਾਰੀ ਤੁਮ ਤੇ ਹੋਏ ਸੋ ਆਗਿਆਕਾਰੀ ਤੁਮਰੀ ਗਤ ਮਿਤ ਤੁਮੀ ਜਾਣੀ ਨਾਨਕ ਦਾਸ ਸਦਾ ਕੁਰਬਾਨੀ ਬੋਲਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ ਅਰਦਾਸ ਇੱਕ ਓਂਕਾਰ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਵਾਰ ਸ਼੍ਰੀ ਭਗੌਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗੌਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਿਆਂ ਹੋਈ ਸਹਾਏ ਅਰਜਨ ਹਰ ਗੋਬਿੰਦ ਨੂੰ ਸਿਮਰੋ ਸ਼੍ਰੀ ਹਰ ਰਾਏ ਸ਼੍ਰੀ ਹਰਿ ਕ੍ਰਿਸ਼ਨ ਜੀ ਤੇ ਆਈ ਹੈ ਜਿਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੀਐ ਕਰ ਨੌਨਿਦ ਆਵੈ ਧਾਏ ਸਭ ਥਾਈ ਹੋਣਾ ਜਿ ਸਹਾਏ ਦਸਵੇਂ ਪਾਤਸ਼ਾਹ ਕਲਗੀਧਰ ਮਹਾਰਾਜ ਸਰਬੰਸ ਕੇ ਦਾਨੀ ਅੰਮ੍ਰਿਤ ਕੇ ਦਾਤੇ ਧੰਨ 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 ਸਾਹਿਬ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਜੀ ਸਭ ਥਾਈ ਹੋਣਾ ਜਿ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਹਾਜ਼ਰ ਨਾਜ਼ਰ ਚਵਰ ਤਖਤ ਦੇ ਮਾਲਕ ਖੰਡਾਂ ਬ੍ਰਹਮੰਡਾਂ ਦੇ ਮਾਲਕ ਧੰਨ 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 ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਆਪ ਜੀ ਦੇ ਪੰਜ ਪਿਆਰੇ ਚਾਰ ਸਾਹਿਬਜ਼ਾਦੇ ਚਾਲੀ ਮੁਕਤੇ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਤੇਰਾ ਨਾਮ ਜਪਿਆ ਵੰਡ ਛਕਿਆ ਦੇਖ ਚਲਾਹੀ ਦੇਗ ਵਾਹੀ ਦੇਖ ਕੇ ਅੰਡਿਠ ਕੀਤਾ ਤਿਨਾ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਰਨੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪੜੀਆਂ ਲੁਹਾਈਆਂ ਚਰਖੜੀਆਂ ਤੇ ਚੜੇ ਤਨਾਰਿਆਂ ਨਾਲ ਚਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨਾ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਪਵਿੱਤਰ ਕਰਨੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਪ੍ਰਿਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤੇ ਆਵੈ। ਚਿੱਤੇ ਆਵਨ ਕਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਚਾਇ ਰਿਹਾ ਦੇਖ ਦੇਖ ਫਤਿਹ। ਬ੍ਰਿਧ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਬਖਸ਼ੋ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਵਿਸਾਹ ਦਾਨ ਭਰੋਸਾ ਦਾਨ ਦਾਨਾ ਸਿਰਦਾਨ ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸਨਾਨ ਚੌਂਕੀਆਂ ਝੰਡੇ ਬੁੰਗੇ ਜੁਗ ਜੁਗ ਟਲ ਧਰਮ ਕਾ ਜੈਕਾਰ। ਖਾਲਸਾ ਜੀ ਸਾਹਿਬ ਬੋਲੋ ਜੀ। ਪਾਤਸ਼ਾਹ ਜੀਓ ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ ਮਤ ਉੱਚੀ ਮਤ ਪਦਾ ਰਾਖਾ ਹੇ ਅਕਾਲ ਪੁਰਖ ਵਾਹਿਗੁਰੂ ਜੀ। ਆਪਣੇ ਪੰਥ ਦੇ ਸਦਾ ਸਹਾਈ ਦਾ ਧਾਰ ਜੀਓ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨੀਮਾਨਿਆਂ ਦੇ ਮਾਨ ਸਤਿਗੁਰੂ ਜੀ ਨਿਤਾਨਿਆਂ ਦੇ ਦਾਨ ਪਿਤਾ ਨਿਓਟਿਆਂ ਦੀ ਓਟ ਨਿਪੱਤਿਆਂ ਦੇ ਪਤ ਨਿਆਸਰਿਆਂ ਦੇ ਆਸਰੇ ਸੱਚੇ ਤੇ ਸੋਹਣੇ ਸਰਬ ਸ਼ਕਤੀਮਾਨ ਧੰਨ ਗੁਰੂ ਨਾਨਕ ਦੇਵ ਗੋਬਿੰਦ ਰੂਪ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਜੀ। ਆਪ ਜੀ ਦਾ ਰੋਮ ਰੋਮ ਸ਼ੁਕਰਾਨਾ ਸੱਚੇ ਪਾਤਸ਼ਾਹ ਜੀਓ। ਆਪ ਜੀ ਨੇ ਬੜੀ ਮਿਹਰਾਮਤ ਕੀਤੀ ਹੈ ਦਇਆ ਕੀਤੀ ਹੈ ਤਰਸ ਕੀਤਾ ਸੱਚੇ ਪਾਤਸ਼ਾਹ ਜੀਓ। ਆਪਣੇ ਬੱਚਿਆਂ ਪਾਸੋਂ ਅੰਮ੍ਰਿਤ ਵੇਲੇ ਸਿਮਰਨ ਸਾਧਨਾ ਦੀ ਸੇਵਾ ਲਈ ਹੈ। ਆਪ ਜੀ ਦੇ ਹਜ਼ੂਰ ਗੁਰਮੰਤਰ ਦੇ ਜਾਪ ਸ਼ਬਦ ਕੀਰਤਨ ਗੁਰਮਤ ਵਿਚਾਰਾਂ ਛੇ ਪੌੜੀਆਂ ਆਨੰਦ ਸਾਹਿਬ ਜੀ ਦੀ ਬਾਣੀ ਦੀ ਸੇਵਾ ਲਈ ਹੈ ਸੱਚੇ ਪਾਤਸ਼ਾਹ ਜੀਓ। ਆਪ ਜੀ ਦੀ ਪਵਿੱਤਰ ਸੇਵਾ ਨਿਭਾਉਂਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹਨ ਜਾਣ ਬੱਚੇ ਸਮਝ ਕੇ ਮਾਫ਼ ਕਰਨਾ। ਅੱਗੇ ਤੋਂ ਸੁਧ ਅਤੇ ਸਪਸ਼ਟ ਬਾਣੀ ਪੜ੍ਹਨ ਸੁਣ ਅਤੇ ਕੰਠ ਕਰਨ ਦਾ ਬਲ ਬਖਸ਼ਣਾ। ਨਿੱਤ ਦੇ ਅੰਮ੍ਰਿਤ ਵੇਲੇ ਦੇ ਜਾਗਨੇ ਬਖਸ਼ਣੇ। ਜੋ ਪਾਵੈ ਸੋ ਕੰਮ ਕਰਾਨਾ ਜੋ ਨਾ ਪਾਵੈ ਸੋ ਕੰਮ ਨਾ ਕਰਾਨਾ। ਜਿੱਥੇ ਵੀ ਰੱਖਣਾ ਸੱਚੇ ਪਾਤਸ਼ਾਹ ਜੀ ਆਪ ਜੀ ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਅਤੇ ਪਿਆਰ ਬਖਸ਼ਿਸ਼ ਕਰਨਾ। ਆਪਣੇ ਪੂਰੇ ਸਿਮਰਨ ਸਾਧਨਾ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖਣਾ। ਨਾਮ ਦਾ ਰੰਗ ਸਾਧ ਦਾ ਸੰਗ ਬਖਸ਼ ਕੇ ਨਿਵਾਜਣਾ। ਮਹਾਂਪੁਰਖਾਂ ਦਾ ਸੰਗ ਬਖਸ਼ਣਾ ਐਸੀ ਕਿਰਪਾ ਕਰਨੀ ਨਾ ਵਿਸਰਨਾ ਨਾ ਵਿਸਾਰਨਾ ਨਾ ਭੁੱਲਣਾ ਨਾ ਭੁਲਾਨਾ। ਵਿਸਰਨਾ ਹੀ ਦਾਤਾਰ ਆਪਣਾ ਨਾਮ ਦਿਓ ਗੁਣ ਗਾਵਾਂ ਦਿਨ ਰਾਤ। ਆਪ ਜੀ ਦੇ ਦਰੋਹ ਕਰੋ ਵਸਾਈ ਹੋਈ ਭਾਈ ਦਇਆ ਸਿੰਘ ਜੀ ਨਿਸ਼ਕਾਮ ਸਤਸੰਗ ਸਭਾ ਸਭਾ ਵੱਲੋਂ ਚੱਲ ਰਹੀਆਂ ਸਾਰੀਆਂ ਸੇਵਾਵਾਂ ਵਿੱਚ ਆਪ ਪ੍ਰਤੱਖ ਹੋ ਕੇ ਵਰਤਣਾ। ਮਿਹਰ ਵਰਤਾਉਣੀ ਕਿਰਪਾ ਕਰਨੀ ਸਭਾ ਦੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਗੁਰਸਰੰਗ ਸਿੰਘ ਜੀ ਦੇ ਸ਼ੀਸ਼ 'ਤੇ ਹਮੇਸ਼ਾ ਮੇਰ ਭਰੇ ਹੱਥ ਰੱਖਣਾ। ਚੜ੍ਹਦੀ ਕਲਾ ਵਿੱਚ ਰੱਖਣਾ ਸੰਪੂਰਨ ਦੇਹ ਰੋਕਤਾ ਮੁਖਸ਼ ਕੇ ਨਿਵਾਜਣਾ। ਆਪ ਜੀ ਆਪਣੇ ਨਿਸ਼ਕਾਮ ਕੀਰਤਨੀਏ ਪਾਸੋਂ ਆਪਣੇ ਪੰਥ ਦੀ ਆਪਣੇ ਸੰਗਤਾਂ ਦੀ ਆਪ ਸੇਵਾ ਕਰਾਉਂਦੇ ਰਹਿਣਾ। ਨਾਮ ਜਪਣ 'ਤੇ ਜਪਾਉਂਦੇ ਰਹਿਣਾ। ਹਰ ਪੱਖ ਤੋਂ ਰਾਖੀ ਕਰਨੀ ਹਰ ਦੀਵਾਨ ਹਰ ਮੈਦਾਨ ਫਤਿਹ ਬਖਸ਼ ਕੇ ਨਿਵਾਜਣਾ। ਆਪ ਦੀ ਲਾਡਲੀ ਸੰਗਤਾਂ ਨੇ ਭਾਈ ਸਾਹਿਬ ਜੀ ਦੀ ਚੜ੍ਹਦੀ ਕਲਾ ਵਾਸਤੇ ਅਤੇ ਸਭਾ ਵੱਲੋਂ ਚੱਲ ਰਹੀਆਂ ਸਾਰੀਆਂ ਸੇਵਾਵਾਂ ਦੀ ਚੜ੍ਹਦੀ ਕਲਾ ਵਾਸਤੇ ਮੂਲ ਮੰਤਰ ਦੇ 1,25,571 ਜਾਪ, ਵਾਹਿਗੁਰੂ ਗੁਰਮੰਤਰ ਦੇ 6,02,812 ਜਾਪ, ਜਪਜੀ ਸਾਹਿਬ ਦੇ 1,633 ਪਾਠ, ਚੌਪਈ ਸਾਹਿਬ ਦੇ 4,631 ਪਾਠ ਦੀ ਸੇਵਾ ਲਈ ਸੱਚੇ ਪਾਤਸ਼ਾਹ ਜੀਓ। ਜਿਨ੍ਹਾਂ ਸੰਗਤਾਂ ਨੇ ਆਪ ਦੀ ਬਾਣੀ ਪੜ੍ਹੀ ਹੈ ਬਾਣੀ ਪੜ੍ਹੀ ਦਾ ਫਲ ਉਹਨਾਂ ਦੇ ਝੋਲੀ ਵਿੱਚ ਪਾਉਣਾ। ਨਾਮ ਦੀ ਵਾਲ ਲਾ ਕੇ ਰੱਖਣਾ। ਆਪ ਦੀ ਸੰਗਤਾਂ ਨੇ ਬੇਅੰਤ ਜਪਜੀ ਸਾਹਿਬ ਦੇ ਪਾਠ, ਚੌਪਈ ਸਾਹਿਬ ਜੀ ਦੇ ਪਾਠ, ਮਹਾਂਪੁਰਖ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦੀ ਦੇਹ ਰੋਗਤਾ ਵਾਸਤੇ ਅਤੇ ਚੜ੍ਹਦੀ ਕਲਾ ਵਾਸਤੇ ਕੀਤਿਆਂ ਸੱਚੇ ਪਾਤਸ਼ਾਹ ਜੀਓ। ਆਪ ਜੀ ਦਾ ਰੋਮ ਰੋਮ ਸ਼ੁਕਰਾਨਾ ਸੱਚੇ ਪਾਤਸ਼ਾਹ ਜੀਓ। ਆਪ ਜੀ ਨੇ ਮਹਾਂਪੁਰਖਾਂ ਨੂੰ ਸੰਪੂਰਨ ਦੇਹ ਰੋਗਤਾ ਬਖਸ਼ ਕੇ ਨਿਵਾਜਿਆ ਸੱਚੇ ਪਾਤਸ਼ਾਹ ਜੀਓ। ਆਪ ਜੀ ਕਿਰਪਾ ਕਰਨੀ ਐਸੀ ਤਾਂ ਹੀ ਮਹਾਂਪੁਰਖਾਂ ਪਾਸੋਂ ਹੋਰ ਵੱਚੜ ਕੇ ਆਪਣੀ ਸੇਵਾ ਆਪ ਲੈ ਲੈਣੀ ਸੱਚੇ ਪਾਤਸ਼ਾਹ ਜੀਓ। ਆਪ ਜੀ ਦੇ ਹਜ਼ੂਰ
अमृतमयी कड़ा प्रसादी देख सज के हाजिर है, आप जी भोग लगाओ। सीत प्रसाद संगता विच वरताउन दी आग्या बख्शो, जो जी छके आप जी का पवित्र नाम सत नाम श्री वाहे गुरु जपे। इस वेले आप जी कृपा करो, अपने इलाही हुक्मनामे बख्श के संगता नू निहालो निहाल करो, संगता नू खुशियां खेड़े बख्शो, हुक्मनामे चलन दी सोजी बख्शो। अखर दा वादा घाटा पुल चुक माफ करनी, सरबत दे कारज रास करने, सही गुरमुख प्यारे मेल जिना मिलिया तेरा नाम चितया वै, नानक नाम चढ़दी कला। वाहिगुरु जी का खालसा वाहिगुरु जी की फतेह। दोहरा गया भई अकाल की तबै चलायो पंथ, सब सीखन को हुक्म है गुरु मान्यो ग्रंथ। गुरु ग्रंथ जी मान्यो प्रगट गुरा की दे, जो प्रभ को मिल बोच है राज करेगा खालसा। आखी रहे न कोए ख्वार होए सब मिलेंगे, ख्वार होए सब मिलेंगे बचे। बोले सो निहाल। वाहिगुरु जी का खालसा वाहिगुरु जी की फतेह। सतनाम श्री वाहेगुरु साहिब जीओ। सोए सुणंदनी मेरा तन मन मौला, नाम जपंदड़ी लाली पंध जलंदड़ी मेरा अंदर ठंडा, गुरदर्शन देख निहाली पंध जलंदड़ी मेरा अंदर ठंडा, गुरदर्शन देख निहाली। सकह टल गुर सेविया अहनिस सहज सवाए, दर्शन परस है गुरु के जन्म मरण दुख जाए। हो वैसे फत खसम दी नूरे अरसों कुरसों चटिया, तो डिठे सचे पातशाह मल जन्म जन्म दी कटिया, तुद डिठे सचे पातशाह मल जन्म जन्म दी कटी है। सतनाम श्री वाहे गुरु साहिब जीओ। बिलावल महला पंजमा, मात पिता सुत बंद पाई, नानक होआ पार ब्रह्म सहाई। मात पिता सुत बंद पाई, नानक होआ पार ब्रह्म सहाय। सुख सहज आनंद कणे गुरपूरा पूरी जाकी बाणी, अनक गुणा जाके जाहे ना गणे। रहाओ सगल सरंजाम करे प्रभ आपे, पये मनोरथ सो प्रभ जापे। अर्थ धर्म काम मोख का दाता, पूरी पई सिमर सिमर विधाता। साध संग नानक रंग माणिया, कर आया पूरे गुरियाणिया। साध संग नानक रंग माणिया, कर आया पूरे गुरियाणिया। वाहिगुरु जी का खा